मैक्स फोर्स कमिंस आईएसएक्स वॉल्वो मर्सिडीज स्प्रिंटर जही मोटर होवे तेल होर ओरिजिनल फिल्टर ता चेंज कराना या आ जाओ फिर क्विक ट्रक ल्यूब ट्रक सर्विसिंग वाह भाई वाह कोई अपॉइंटमेंट नहीं ड्राइव थ्रू फैसिलिटी यूज करो दो लोकेशंस तुसी जानदे ही हो एग्जिट 268 ऑन हाईवे 401 और एग्जिट 5 ऑन QEW क्विक ट्रक ल्यूब खुश हो के परतोगे मान लो 519-622-0660 519-622-0660 QTL because we care quick truck you ओए मेरे वीर मैनू बस एक गल दस दे भी आ जेडी तू ट्रैवलिंग करदा तो ओदे तो बाद फ्रेश रहना एदा राज की है एदा राज है अर्लिंगटन फ्यूल स्टॉप अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा हुणे कॉल करो 360-652-6066 यानी 360-652-6066 ए दो लोकेशन तो सेवा में प्रदान कर देने सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स फोन नंबर 661-797-2354 ओ यार की सपने देखे सी कनेडा आने तो पहला ओ सपने पूरे करने आया ता ड्रीम लाइनर एक्सप्रेस वाले नु कॉल कर जी हाँ ड्रीमलाइनर एक्सप्रेस कंपनी कैलगरी अल्बर्टा कैनेडा जिन्हां नूं साफ सुथरे रिकॉर्ड ते 2 साला तजर्बे वाले ड्राइवर्स दी लोड़ है इन्हां कोल कैलगरी अल्बर्टा तो कैलिफोर्निया ते एरिजोना दे सिद्धे रन इन्हां कोल ड्राई ते रीफर लोड भी है होम रिटर्न विद इन 5 डेज बाई वीकली ते चंगी तनखा दिंदे आ और हाँ सिंगल ते टीम्स दोनों नूं हायर करदे ने वधेरे जानकारी लई कॉल 403-404-9501 403-404-9501 Dreamliner Express Company Calgary, Alberta, Canada Bathinda di Green City di apar safalta to baad hun pesh hai Kanaiya's Green City जिथे सिक्योरिटी दे पुख्ता प्रबंध खुलियां सड़कां हरा भरा वातावरण बिजली दियां अंडरग्राउंड तारां अते खूबसूरत फुल पौधे लैंडस्केपिंग अते निर्माण कार्य चल रहे ने तेजी नाल इस तो पहला कि सारे प्लाट बुक हो जान संपर्क करो 855-600-2064 अते 85560-2071 ट्रकिंग वाले वीरो ध्यान नाल सुनो ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नापनी आहो जी कोई अपॉइंटमेंट नहीं ड्राइव थ्रू फैसिलिटी एग्जिट 579 फ्रॉम हाईवे 401 इन नापनी क्विक ट्रक ल्यूब द वन स्टॉप शॉप 519-622-0660 जा quicktrucklube.com QTL बिकॉज़ वी केयर JB Truck Repair, Yuba City, Certified Cummins, Detroit Freightliner, Western Star, Volvo, Caterpillar, ate Series 60 Engines, International ate Automatic Transmissions, 5 Saal da Freightline Dealership da Experience, A Engine, Truck, Trailer, AC, Electrical, DPF, DEF Repair karde han, Transmission, Rear End, Brakes, Oil Change kardende han, Certified 90-Day DOT Inspection ate Certified Annual Federal DOT Inspection ਐਕਸ਼ਨ ਕਰਦੇ ਹਨ 100 ਮਾਈਲ ਦੇ ਰੇਡੀਅਸ ਵਿੱਚ ਰੋਡ ਅਸਿਸਟੈਂਸ 24/7 ਨਵੇਂ ਕਸਟਮਰਸ ਲਈ 10% ਡਿਸਕਾਊਂਟ ਹਫਤੇ ਦੇ 7 ਦਿਨ ਸਵੇਰ 7 ਤੋਂ ਸ਼ਾਮੀ 7 ਵਜੇ ਤੱਕ ਖੁੱਲੇ ਰਹਿੰਦੇ ਹਨ ਹੋਰ ਜਾਣਕਾਰੀ ਲਈ ਕਾਲ ਜਗਰੂਪ ਬੋਇਲ 916-696-0634 ਜਾਂ ਜਗਰਾਜ ਬਲ 530-339-15 ਐਡਰੈਸ 3894 ਰੇਲ ਰੋਡ ਐਵੇਨਿਊ ਯੂਬਾ ਸਿਟੀ ਇੱਥੇ ਹੁਣ ਟਰੱਕਾਂ ਦੇ ਯੂਜ਼ਡ ਤੇ ਬ੍ਰਾਂਡ ਨਿਊ ਟਾਇਰ ਵੀ ਮਿਲਦੇ ਹਨ ਸੋ ਪ੍ਰੋਗਰਾਮ ਸ਼ਮਾਦਾਨ ਦਾ ਆਗਾਜ਼ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਰੁੱਖ ਕਰਦੇ ਹਾਂ ਹਰਿਆਣਾ ਵੱਲ ਮੌਸਮ ਕਾਫੀ ਵਿਗੜ ਗਿਆ ਸੋ ਬਲਜੀਤ ਜੀ ਮੇਰੇ ਨਾਲ ਨੇ ਬਲਜੀਤ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬਲਜੀਤ ਜੀ ਕਹਿੰਦੇ ਕੁਦਰਤੀ ਮੌਸਮ ਅਤੇ ਕਹਿੰਦੇ ਸਿਆਸੀ ਮੌਸਮ ਜਿਹੜਾ ਹੈ ਹਰਿਆਣੇ ਦਾ ਕਾਫੀ ਵਿਗੜਿਆ ਹੋਇਆ ਜੀ ਬਿਲਕੁਲ ਪਿਛਲੇ ਇੱਕ ਹਫ਼ਤੇ ਤੋਂ ਸਿਆਸੀ ਜਿਹੜਾ ਹੋਇਆ ਉਹ ਤਾਂ 6 ਮਹੀਨਿਆਂ ਤੋਂ ਕਿਸਾਨ ਅੰਦੋਲਨ ਤੋਂ ਹੀ ਲਗਾਤਾਰ ਵਿਗੜਿਆ ਹੋਇਆ ਸੀ ਲੇਕਿਨ ਹੁਣ ਜਿਹੜਾ ਮੌਸਮ ਨੇ ਰੁੱਖ ਅਪਣਾਇਆ ਹੈ ਇੱਕ ਹਫ਼ਤੇ ਤੋਂ ਬੜਾ ਬੁਰਾ ਹਾਲ ਹੈ ਬਹੁਤ ਤੇਜ਼ ਅੰਦਰ ਚੱਲ ਰਹੇ ਹੈ ਜਦੋਂ ਦੇ ਸਾਊਥ ਪਿਛਲੇ ਮਹੀਨੇ ਸਾਊਥ ਦੇ ਵਿੱਚੋਂ ਚਾਹੇ ਉਹ ਯਾਸ ਤੂਫਾਨ ਸੀ ਚਾਹੇ ਉਹ ਦੂਸਰੀ ਸਾਈਡ ਤੋਂ ਤੂਫਾਨ ਸੀ ਰਾਜਸਥਾਨ ਤੱਕ ਜਿਹੜੇ ਆਏ ਸਨ ਮਤਲਬ ਸਾਊਥ ਦੇ ਵਿੱਚੋਂ ਕਹਿਰ ਬਰਪਾਉਂਦੇ ਹੋਏ ਉਹ ਪਿਛਲੇ ਇੱਕ ਹਫ਼ਤੇ ਤੋਂ ਅਜੇ ਫਿਰ ਰੁਕ ਰੁੱਕ ਕੇ ਆਂਧੀ ਤੂਫਾਨ ਆ ਰਹੇ ਨੇ ਅੱਜ ਵੀ ਕਾਫੀ ਜ਼ਬਰਦਸਤ ਆਂਧੀ ਚੱਲੀ ਹੈ ਔਰ ਬਹੁਤ ਤੇਜ਼ ਬੁਛਾਰਾਂ ਆਈਆਂ ਨੇ ਸ਼ਹਿਰ ਦੀ ਸਾਰੀ ਸੀਵਰੇਜ ਵਿਵਸਥਾ ਠੱਪ ਹੋ ਗਈ ਹੈ
ਜਗ੍ਹਾ ਜਗ੍ਹਾ ਪਾਣੀ ਦੇ ਭਰਾਵ ਹੋਏ ਪਏ ਨੇ। ਅਜੇ ਤਿੰਨ ਦਿਨ ਪਹਿਲਾਂ ਇਹੀ ਕਹਿਰ ਵਰਤਾ ਕੇ ਹਟਿਆ ਸੀ ਕੁਦਰਤ, ਤੇ ਉਹ ਅਜੇ ਪਾਣੀ ਸੁੱਕਿਆ ਹੀ ਨੀ ਸੀਗਾ, ਅਜੇ ਬਰਸਾਤੀ ਨਾਲੇ ਖਾਲੀ ਹੀ ਨੀ ਹੋ ਪਾਏ ਸੀ, ਔਰ ਅੱਜ ਫਿਰ ਇਹ ਪਾਣਾ ਵਾਪਰ ਗਿਆ। ਔਰ ਇਹ ਪੂਰੇ ਹਰਿਆਣਾ ਪੰਜਾਬ ਦੇ ਵਿੱਚ ਜੋ ਹੈ ਰੁਕ ਰੁਕ ਕੇ ਆਉਂਦੀ ਤੂਫਾਨ ਜਿਹੜਾ ਇੱਕ ਹਫ਼ਤੇ ਤੋਂ ਚੱਲ ਰਿਹਾ ਹੈ, ਇਹ ਮੌਸਮ ਦੀ ਤਬਦੀਲੀ ਦਾ ਲਾ ਲਓ ਜਾਂ ਜਿਵੇਂ ਵੀ ਲਾ ਲਓ। ਲੇਕਿਨ ਉੱਧਰ ਅਗਰ ਮੈਂ ਸਿਆਸੀ ਦੀ ਗੱਲਾਂ ਕਰਾਂ ਤਾਂ ਕਿਸਾਨ ਅੰਦੋਲਨ ਨੂੰ ਹੋਰ ਤੇਜ਼ ਕਰਨ ਵਾਸਤੇ ਕਾਫ਼ੀ ਮਾਤਰਾ ਦੇ ਵਿੱਚ ਪਿਛਲੇ 3 ਦਿਨਾਂ ਤੋਂ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਕਾਫ਼ੀ ਵੱਡੇ ਵੱਡੇ ਕਾਫ਼ਿਲੇ ਜਾ ਰਹੇ ਨੇ। 26 ਜੂਨ ਦਾ ਜੋ ਸੱਦਾ ਦਿੱਤਾ ਜਾ ਰਿਹਾ ਵੀ ਕਾਲਾ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਏਗਾ, ਸ਼ਾਇਦ ਉਹਦੀਆਂ ਤਿਆਰੀਆਂ ਨੂੰ ਲੈ ਕੇ ਜਾਂ ਸੈਂਟਰ ਨੂੰ ਦਿਖਾਉਣ ਦੇ ਵਾਸਤੇ ਆਪਣੀ ਤਾਕਤ ਲਗਾਤਾਰ ਜਿਹੜਾ ਨਾ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ ਜੀ। ਬਾਕੀ ਤੁਸੀਂ ਜਿਵੇਂ ਕਿਸਾਨਾਂ ਦੀ ਗੱਲ ਕੀਤੀ ਕਿ ਉਹ ਲਗਾਤਾਰ ਦਿੱਲੀ ਵੱਲ ਕੂਚ ਕਰ ਰਹੇ ਨੇ, ਕੁਦਰਤੀ ਮੌਸਮ ਦੀ ਗੱਲ ਕਰੀਏ ਤਾਂ ਖਾਸ ਕਰਕੇ ਮਾਰ ਜਿਹੜੀ ਆ ਉਹ ਘੱਗਰ ਜਿਹਨੂੰ ਨਾਲੀ ਵੀ ਕਹਿ ਦਿੰਦੇ ਆ ਉਹਦੀ ਵੀ ਬੜੀ ਪੈਂਦੀ ਹੈ, ਜਿਵੇਂ ਮੀਂਹ ਕਣੀਆਂ ਪੈ ਰਿਹਾ ਬਰਸਾਤੀ ਹੋਣ ਕਰਕੇ ਇਹਦੀ ਸਥਿਤੀ ਕੀ ਹੈ, ਓਟੂ ਉੱਤੇ ਕੀ ਸਥਿਤੀ ਹੈ ਜੀ? ਜੀ ਦੇਖੋ ਪਿਛਲੇ ਇੱਕ ਹਫ਼ਤੇ ਤੋਂ ਜਦੋਂ ਲਗਾਤਾਰ ਬਾਰਿਸ਼ਾਂ ਪੰਜਾਬ ਹਿਮਾਚਲ ਦੇ ਵਿੱਚ ਪੈਣਗੀਆਂ ਤੇ ਉਹ ਸਾਰਾ ਪਾਣੀ ਜਿਹੜਾ ਉਹ ਘੱਗਰ ਦੇ ਰਸਤੇ ਜਿਹੜਾ ਰਾਜਸਥਾਨ ਕਨਾਲ ਤੇ ਘੱਗਰ ਦੇ ਵਿੱਚੋਂ ਹੁੰਦਾ ਹੋਇਆ ਸਿਰਸਾ ਵੱਲ ਨੂੰ ਅਗਾਂ ਪੰਜਾਬ ਔਰ ਅਗਾਂ ਰਾਜਸਥਾਨ ਨੂੰ ਜਾਂਦਾ ਹੈ। ਇਸ ਟਾਈਮ ਜਿਹੜਾ ਹਾਲਾਤ ਨੇ ਉਹ ਕੱਲ ਰਾਤ ਤੱਕ ਘੱਗਰ ਜਿਹੜਾ ਓਟੂ ਹੈੱਡ ਦੀ ਆਪਾਂ ਗੱਲ ਕਰੀਏ ਤਾਂ ਅਜੇ ਖਤਰੇ ਦੇ ਨਿਸ਼ਾਨ ਦੀ ਗੱਲ ਤਾਂ ਨਹੀਂ ਕਰ ਸਕਦੇ, ਲੇਕਿਨ ਪਾਣੀ ਇੱਕੋ ਦਮ ਪਿਛਲੇ 3 ਦਿਨਾਂ ਚ ਕਾਫੀ ਮਾਤਰਾ ਚ ਵਧਿਆ। ਔਰ ਅੱਜ ਦੀ ਬਾਰਿਸ਼ ਤੋਂ ਬਾਅਦ ਇਹ ਲੱਗਦਾ ਕਿ ਟੋਹਾਣਾ ਡੈਮ, ਵੈਸੇ ਤਾਂ ਸਾਰੇ ਹਰਿਆਣਾ ਸਰਕਾਰ ਨੇ ਅਲਰਟ ਘੋਸ਼ਿਤ ਕਰ ਦਿੱਤਾ ਸੀਗਾ, ਔਰ ਉਹਨੂੰ ਲੈ ਕੇ ਹਰ ਡੀਸੀ ਨੇ ਜਿੱਥੇ ਜਿੱਥੇ ਵੀ ਨਹਿਰਾਂ ਜਾਂ ਜੋ ਡੈਮ ਵਗੈਰਾ ਹੈਗੇ ਨੇ, ਚਾਹੇ ਉਹ ਟੋਹਾਣਾ ਦੀ ਗੱਲ ਕਰੀਏ ਚਾਹੇ ਖਨੌਰੀ ਦੀ ਗੱਲ ਕਰੀਏ, ਖਨੌਰੀ ਤੋਂ ਲੈ ਕੇ ਪੂਰੇ ਹਰਿਆਣਾ ਵਿੱਚ ਓਟੂ ਹੈੱਡ ਤੱਕ ਜਿੰਨੇ ਵੀ ਡੈਮ ਛੋਟੇ ਛੋਟੇ ਆਉਂਦੇ ਆ ਸਾਰਿਆਂ ਦੀ ਸਫਾਈ ਦਾ ਕੰਮ ਵੀ ਲਗਾਤਾਰ ਪਿਛਲੇ 1 ਮਹੀਨੇ ਤੋਂ ਚੱਲ ਰਿਹਾ ਸੀ, ਬਰਸਾਤੀ ਨਾਲਿਆਂ ਦਾ ਵੀ ਚੱਲ ਰਿਹਾ ਸੀ। ਲੇਕਿਨ ਸਰਕਾਰ ਦੇ ਸਾਰੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਇਸ ਛੋਟੀ ਛੋਟੀ ਬਾਰਿਸ਼ਾਂ ਨੇ, ਹਾਲਾਂਕਿ ਰੁਕ ਰੁਕ ਕੇ ਆ ਰਹੀਆਂ ਨੇ ਤਾਂ ਕਰਕੇ ਬਚਾਅ ਹੈ, ਅਗਰ ਲਗਾਤਾਰ ਕੋਈ ਬਾਰਿਸ਼ ਆ ਗਈ ਤਾਂ ਲੱਗਦਾ ਜਿਵੇਂ ਬਾੜ ਹੀ ਆ ਜਾਏਗੀ। ਜੀ ਜੀ ਜੀ, ਸੋ ਕਹਿਣ ਤੋਂ ਭਾਵ ਤੇ ਦੂਸਰੇ ਪਾਸੇ ਕਹਿੰਦੇ ਫਿਰ ਤੋਂ ਡੇਰਾ ਸਿਰਸਾ ਵਾਲੇ ਨੂੰ ਕਹਿੰਦੇ ਤਿਆਰੀਆਂ ਨੇ, ਕਹਿੰਦੇ ਵੀ ਉਹਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਗਾਤਾਰ ਸ਼ਿਫਟ ਕਰਨ ਲਈ, ਇਹ ਵੀ ਕੀ ਚਰਚਾ ਸੋਸ਼ਲ ਮੀਡੀਆ ਦੇ ਉੱਤੇ ਰਾਮ ਰਹੀਮ ਦੇ ਉੱਤੇ? ਜੀ ਬਿਲਕੁਲ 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 ਠੀਕ ਕਹਿ ਰਹੇ ਹੋ। ਮੈਦਾਨਤਾ ਦੇ ਵਿੱਚ ਜਦੋਂ ਉਹਨੂੰ ਵਾਪਸ ਲੈ ਕੇ ਆਂਦਾ ਗਿਆ ਸੀ ਉਹ ਵੀ ਅੰਸ਼ੂਲ ਦੇ ਹਾਈ ਕੋਰਟ ਦੇ ਵਿੱਚ ਦਖਲ ਦੇਣ ਤੋਂ ਬਾਅਦ ਉਹਨੂੰ ਵਾਪਸ ਭੇਜਿਆ ਗਿਆ ਸੀ, ਜੇਲਰ ਨੂੰ ਲੱਗਿਆ ਕਿਤੇ ਮੇਰੀ ਆਪਣੀ ਕੁਰਸੀ ਤੇ ਕੋਈ ਖਤਰਾ ਨਾ ਆ ਜਾਏ। ਲੇਕਿਨ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਜਿਹੜਾ ਜੇਲ ਤੋਂ ਬਾਹਰ ਲਿਆਉਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਸੀ, ਹਰਿਆਣਾ ਸਰਕਾਰ ਦਾ ਵੀ ਕਿਤੇ ਨਾ ਕਿਤੇ ਰੋਲ ਜਿਹੜਾ ਇਹਦੇ ਵਿੱਚ ਮਿਲਾਵਟ ਵਾਲਾ ਸੀਗਾ ਕਿ ਮਿਲੀ ਜੁਲੀ ਸੀਗੀ ਵੀ ਹਾਂ ਮਿਲ ਜਾਏ ਤਾਂ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਉਹਨੇ ਜਦੋਂ ਕਿ ਕੋਰੋਨਾ ਟੈਸਟ ਕਰਾਉਣ ਨੂੰ ਮਨਾ ਹੀ ਕਰ ਦਿੱਤਾ, ਕੋਰੋਨਾ ਟੈਸਟ ਵੀ ਨਹੀਂ ਹੋਇਆ, ਔਰ ਹੁਣ ਸਾਈਬਰ ਉਹਦੇ ਤੇ ਚੱਲ ਰਿਹਾ ਕਿ ਉਹਨੂੰ ਕੋਰੋਨਾ ਵੀ ਹੋ ਗਿਆ ਔਰ ਉਹਨੂੰ ਆਈਸੋਲੇਟ ਵੀ ਕੀਤਾ ਜਾਏਗਾ, ਉਹਨੂੰ ਪ੍ਰਾਈਵੇਟ ਕਿਸੇ ਫਾਰਮ ਤੇ ਰੱਖਣ ਦੀ ਤਿਆਰੀ ਹੈ ਜਿੱਥੇ ਡਾਕਟਰਾਂ ਦੀ ਟੀਮ ਉਹਦੀ ਦੇਖਭਾਲ ਕਰੇਗੀ। ਜੀ ਇਹ ਉਹੀ ਫਾਰਮ ਹਾਊਸ ਹੈ ਗੁਰਗਾਵਾਂ ਦੇ ਵਿੱਚ ਜਿੱਥੇ ਉਹਦੀ ਮਾਤਾ ਜੀ ਨੂੰ ਪਹਿਲੇ ਐਡਮਿਟ ਕੀਤਾ ਗਿਆ ਉਹਨੂੰ ਮਿਲਣ ਦੇ ਵਾਸਤੇ ਇੱਕ ਦਿਨ ਹੁੰਦੀ ਉੱਥੇ, ਫਿਰ ਰੋਲ ਵੀ ਦਿੱਤੀ ਗਈ, ਉਸ ਤੋਂ ਬਾਅਦ ਮੈਦਾਨਤਾ ਵਾਲਾ ਡਰਾਮਾ ਹੋਇਆ। ਤੋ ਲਗਾਤਾਰ ਕਿਤੇ ਨਾ ਕਿਤੇ ਇਹ ਤਿਆਰੀ ਕੀਤੀ ਜਾ ਰਹੀ ਹੈ ਉਹਨੂੰ ਲੰਬੇ ਕੁਛ ਦਿਨਾਂ ਵਾਸਤੇ ਬਾਹਰ ਲਿਆਉਣ ਦੀ। ਪਹਿਲਾਂ ਉਹਦੇ ਵੱਲੋਂ ਕੁਛ ਇਸ ਤਰ੍ਹਾਂ ਦੇ ਬਿਆਨ ਵੀ ਆਏ ਸੀ ਵੀ ਅਗਰ 6 ਮਹੀਨੇ ਵਾਸਤੇ ਸਰਕਾਰ ਮੈਨੂੰ ਦੇ ਦੇ ਤੇ ਮੈਂ ਕੋਰੋਨਾ ਨੂੰ ਖਤਮ ਕਰ ਸਕਦਾ, ਮੈਂ ਮੇਰੇ ਸੇਵਾਦਾਰ ਲੱਗ ਕੇ ਅਸੀਂ ਬੜੀ ਸੇਵਾ ਕਰਾਂਗੇ, ਮੈਂ ਜਿਹੜਾ ਸੋਸ਼ਲ ਵਰਕ ਕਰਾਂਗੇ, ਲੇਕਿਨ ਉਹ ਸਾਰੀਆਂ ਦਲੀਲਾਂ ਨੂੰ ਜਿਹੜਾ ਰੱਦ ਕਰ ਦਿੱਤਾ ਗਿਆ ਸੀਗਾ। ਹੁਣ ਫਿਰ ਕਿਤੇ ਨਾ ਕਿਤੇ ਪੂਰੀ ਤਿਆਰੀ ਕੀਤੀ ਜਾ ਰਹੀ ਹੈ ਕਿ ਉਹਨੂੰ ਜੋ ਹੈ ਪੈਰੋਲ ਦੇ ਉੱਤੇ ਜਾਂ ਲੰਬੀ ਛੁੱਟੀ ਦੇ ਬਹਾਨੇ 14 ਦਿਨ ਦੇ ਵਾਸਤੇ ਇੱਕ ਵਾਰੀ ਬਾਹਰ ਲਿਆਇਆ ਜਾ ਰਿਹਾ ਹੈ। ਅੱਛਾ ਇੱਕ ਚੀਜ਼ ਦੱਸੋ, ਜਿਵੇਂ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਰਾਮ ਰਹੀਮ ਡੇਰੇ ਅੰਦਰ ਕੁਛ ਜਿਵੇਂ ਆਪਾਂ ਪਾਰਟੀਬਾਜ਼ੀ ਕਹਿ ਲਓ ਜਾਂ ਹੋਰ ਗਰੁੱਪ ਧੜੇਬੰਦੀ ਕਹਿ ਲਓ ਉਹਨੂੰ ਲੈ ਕੇ ਕਾਫੀ ਪਰੇਸ਼ਾਨ ਹੈ, ਉਹ ਚਾਹੁੰਦਾ ਕਿ ਮੈਂ ਜੇਕਰ ਬਾਹਰ ਰਹਾਂ ਤਾਂ ਮੈਂ ਮੀਟਿੰਗਾਂ ਕਰ ਲਵਾਂ, ਕਿਉਂਕਿ ਤੁਹਾਨੂੰ ਪਤਾ ਜੋ ਨਿੱਜੀ ਹਸਪਤਾਲਾਂ ਜਾਂਦੇ ਨੇ ਤੁਹਾਨੂੰ ਵੀ ਪਤਾ ਉਹ ਉੱਥੇ ਫਿਰ ਪੈਸਾ ਭਗਵਾਨ ਬਣ ਜਾਂਦਾ ਅਤੇ ਕੋਈ ਉਨੀ ਜ਼ਿਆਦਾ ਵੀ ਨਹੀਂ ਕਰਦਾ, ਉਹ ਸਥਿਤੀ ਕੀ ਵਾਕਿਆ ਸੱਚੀ ਗੱਲ ਹੈ ਜਾਂ ਕੀ ਅਸਲ ਦੇ ਵਿੱਚ? ਜਾਂ ਇਲੈਕਸ਼ਨ ਤਾਂ ਕੋਈ ਐਡੇ ਨੇੜੇ ਨਹੀਂ ਹੈ, ਨਾ ਹਰਿਆਣੇ ਦੇ ਨੇੜੇ ਨੇ ਅਤੇ ਨਾ ਹੀ ਸਮਝ ਲਓ ਕੋਈ ਕੇਂਦਰ ਦੇ ਨੇੜੇ ਨੇ? ਜੀ ਦੇਖੋ ਜੀ, ਡੇਰੇ ਦੇ ਵਿੱਚ ਧੜੇਬੰਦੀ ਹੈ ਜਿਹੜੀ ਉਹ ਸ਼ੁਰੂ ਤੋਂ ਹੀ 2 ਧੜੇ ਨੇ, ਇੱਕ ਹਨੀਪ੍ਰੀਤ ਦਾ ਧੜਾ ਹੈ, ਇੱਕ ਬਾਬੇ ਦੇ ਲੜਕੇ ਜਸਮੀਤ ਦਾ ਧੜਾ ਹੈ। ਉਹਨਾਂ ਦੋਨਾਂ ਦੀ ਆਪਸ ਦੇ ਵਿੱਚ ਪਰਿਵਾਰਾਂ ਦੀ ਨਹੀਂ ਬਣਦੀ, ਹੁਣ ਵੀ ਮੈਦਾਨਤਾ ਦੇ ਵਿੱਚ ਜਦੋਂ ਅਟੈਂਡੈਂਟ ਦੇ ਤੌਰ ਤੇ ਹਨੀਪ੍ਰੀਤ ਨੂੰ ਰੱਖਿਆ ਗਿਆ ਤਾਂ ਬਾਕੀ ਪਰਿਵਾਰ ਦੇ ਲੋਕ ਮਿਲਣ ਵੀ ਨਹੀਂ ਗਏ। ਮਤਲਬ ਸਿੱਧਾ ਸਿੱਧਾ 2 ਧੜਿਆਂ ਦੇ ਵਿੱਚ ਸ਼ੁਰੂ ਤੋਂ ਹੀ ਪਹਿਲੇ ਦਿਨ ਤੋਂ ਵੰਡਿਆ ਹੋਇਆ ਹੈ, ਕੁਛ ਪੈਸੇ ਨੂੰ ਲੈ ਕੇ, ਕੁਛ ਚੰਦੇ ਚਿੱਠੇ ਨੂੰ ਲੈ ਕੇ, ਕਈ ਤਰ੍ਹਾਂ ਦੇ ਵਿਵਾਦ ਨੇ, 45 ਮੈਂਬਰੀ ਨੇ, 27 ਮੈਂਬਰੀ ਨੇ, ਕਈ ਵਾਰੀ ਪ੍ਰਯਾਸ ਕੀਤੇ ਰਾਜੀਨਾਮੇ ਦੇ ਪਰ ਇਹ ਮਾਮਲਾ ਸਿਰੇ ਨਹੀਂ ਚੜਿਆ। ਪਹਿਲਾਂ ਸਾਰੀ ਕਮਾਨ ਮਾਤਾ ਨਸੀਬ ਕੌਰ ਦੇ ਹੱਥ ਸੀ, ਲੇਕਿਨ ਉਹਨਾਂ ਦੇ ਕਾਫੀ ਬਿਮਾਰ ਹੋਣ ਤੋਂ ਬਾਅਦ ਫਿਰ ਦੁਬਾਰਾ ਉਹ ਧੜੇਬੰਦੀ ਉਭਰ ਗਈ ਹੈ। ਜੀ ਜੀ, ਸੋ
ਸੀਗਾ ਮੌਸਮ ਦੇ ਹਾਲਾਤ ਅਜੇ ਦੇਖੋ ਆਉਣ ਵਾਲੇ ਟਾਈਮ ਚ ਹੋਰ ਕੀ ਹੁੰਦੇ ਆ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦਾਸਪੁਰ ਵੱਲ ਦਾ ਰੁੱਖ ਕਰਦੇ ਹਾਂ ਨਿਤਿਨ ਲੂਥਰਾ ਜੀ ਮੇਰੇ ਨਾਲ ਨੇ ਲੂਥਰਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਹੈਲੋ ਸਤਿ ਸ਼੍ਰੀ ਅਕਾਲ ਦਨਾਲੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਲੂਥਰਾ ਸਾਹਿਬ ਗੱਲ ਕਰੀਏ ਤਾਂ ਗਲਵਾਨ ਘਾਟੀ ਜਿਹੜੀ ਆ ਉਹ ਪੰਜਾਬ ਦੇ ਫੌਜੀਆਂ ਲਈ ਖਾਸ ਬਹੁਤ ਜਿਹੜੀ ਆ ਉਹ ਕਾਤਲ ਘਾਟੀ ਜਾਂ ਖੂਨੀ ਘਾਟੀ ਜਿਹੜੀ ਆ ਬਣਦੀ ਨਜ਼ਰ ਆ ਰਹੀ ਹੈ ਕਹਿੰਦੇ ਇਸ ਘਾਟੀ ਨੇ ਪੰਜਾਬ ਦੇ ਹੋਰ ਜਿਹੜੇ ਨੇ ਨੌਜਵਾਨ ਨੇ ਉਹ ਖਾ ਲਏ ਨੇ ਕੀ ਹੈ ਸਾਰਾ ਮਾਮਲਾ ਗੁਲਕਾਨ ਘਾਟੀ ਜਿਹੜੀ ਆ ਇਹ ਚਾਈਨਾ ਦੇ ਬਾਰਡਰ ਤੇ ਆ ਜੀ ਤੇ 16 June 2020 ਚ ਇੱਥੇ ਅਟੈਕ ਹੋਇਆ ਸੀ ਤੇ ਸਾਡੇ ਦੇਸ਼ ਦੇ ਕਈ ਫੌਜੀ ਉੱਤੇ ਸ਼ਹੀਦ ਹੋ ਗਏ ਸਨ ਜਿਨ੍ਹਾਂ ਚੋਂ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਭੁਜਰਾਜ ਦੇ ਸਤਨਾਮ ਸਿੰਘ ਜਿਹੜੇ ਉਹ ਇਸ ਸ਼ਹਾਦਤ ਦਾ ਜਾਮ ਪੀ ਗਏ ਸਨ ਦੁਸ਼ਮਣ ਨਾਲ ਲੋਹਿਆ ਰਹਿੰਦਿਆਂ ਇੱਕ ਸਾਲ ਬੀਤ ਗਿਆ ਹੈ ਜੀ ਤੇ ਕੱਲ ਉਹਨਾਂ ਦੀ ਬਰਸੀ ਹੈ ਪਹਿਲੀ ਤੇ ਇਸੇ ਦੌਰਾਨ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸਨ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਦੀ ਮੰਨੀਏ ਤੇ ਪਰਿਵਾਰ ਦਾ ਇਹ ਗੱਲ ਕਹਿਣਾ ਹੈ ਕਿ ਸ਼ਹੀਦ ਕਹਿ ਦੇਣਾ ਬੜੀ ਸੌਖੀ ਗੱਲ ਆ ਬਿਲਕੁਲ ਸਿਆਣੀ ਗੱਲ ਆ ਤੁਹਾਡੀ ਸ਼ਹੀਦ ਕਹਿ ਦੇਣਾ ਬੜੀ ਸੌਖੀ ਗੱਲ ਆ ਸ਼ਹੀਦ ਦਾ ਪਰਿਵਾਰ ਹੰਡਾਉਣਾ ਪਹਾੜ ਜਿੱਡਾ ਸਫ਼ਰ ਜੀ ਜੀ ਕਹਿੰਦੇ ਸਾਡੇ ਪਰਿਵਾਰ ਦਾ ਗਿਆ ਹੈ ਲੋਕਾਂ ਲਈ ਠੀਕ ਹੈ ਸ਼ਹੀਦ ਕਹਿ ਦੇਣਾ ਪਹਿਲਾਂ ਅਸੀਂ ਦੋਵੇਂ ਭਰਾ ਕੋਸ਼ਿਸ਼ ਕਰਦੇ ਹੁੰਦੇ ਸਾਂ ਫੋਨ ਤੇ ਗੱਲ ਕਰਕੇ ਇਕੱਠੇ ਛੁੱਟੀ ਜਾਣ ਦੀ ਤੇ ਮੇਰਾ ਵੱਡਾ ਭਾਈ ਮੈਨੂੰ ਫੌਜ ਦੇ ਗੁਣ ਵੀ ਦੱਸਦਾ ਹੁੰਦਾ ਸੀ ਆਪਣੇ ਤਜਰਬੇ ਵੀ ਸਾਂਝੇ ਕਰਦਾ ਸੀ ਤੇ ਅਸੀਂ ਇਕੱਠੇ ਜਦੋਂ ਦੋਵੇਂ ਭਰਾ ਛੁੱਟੀ ਆਉਂਦੇ ਸਾਂ ਤੇ ਪਰਿਵਾਰ ਚ ਬੜਾ ਮਤਲਬ ਖੁਸ਼ੀਆਂ ਖੇੜਿਆਂ ਦਾ ਮਾਹੌਲ ਹੁੰਦਾ ਸੀ ਅੱਜ ਕਹਿੰਦਾ ਜਦੋਂ ਮੈਂ ਆਇਆ ਛੁੱਟੀ ਤੇ ਬਰਸੀ ਕਰਕੇ ਛੁੱਟੀ ਲੈ ਕੇ ਜਦੋਂ ਆਇਆ ਤੇ ਆ ਕੇ ਕਹਿੰਦਾ ਘਰੇ ਜੀ ਨੀ ਲੱਗਾ ਜੀ ਤੇ ਉਹ ਗੱਲਾਂ ਉਹ ਯਾਦਾਂ ਮਤਲਬ ਗੱਲ ਹਰ ਗੱਲ ਦੇ ਨਾਲ ਜਾਣ ਵਾਲੇ ਸਭ ਉਹਨਾਂ ਦੇ ਪਰਿਵਾਰ ਦੇ ਅੱਖਾਂ ਚੋਂ ਹੰਝੂ ਗਿਰਦੇ ਨੇ ਜੀ ਜੀ ਔਰ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਬੇਟੀ ਵੀ ਪੜ੍ਹਦੀ ਪਈ ਆ ਸ਼ਹੀਦ ਦੀ ਔਰ ਬੇਟਾ ਵੀ ਪੜ੍ਹਦਾ ਪਿਆ ਅੱਛਾ ਜੀ ਔਰ ਬੇਟੇ ਦੀ ਨੌਕਰੀ ਜਿਹੜੀ ਆ ਰਿਜ਼ਰਵ ਆ ਅਜੇ ਲੱਗੀ ਨਹੀਂ ਉਹ ਗ੍ਰੈਜੂਏਸ਼ਨ ਕਰਾ ਕੇ ਤੇ ਫੇਰ ਉਹਨਾਂ ਨੇ ਨੌਕਰੀ ਲਵਾਉਣੀ ਆ ਅੱਛਾ ਵੀ ਗ੍ਰੈਜੂਏਸ਼ਨ ਦੇ ਹਿਸਾਬ ਨਾਲ ਚੰਗੀ ਕਹਿ ਦਵਾਂ ਕਿ ਪਹਿਲੀ ਵਾਰ ਦਨੇਵਾਲੀ ਸਾਹਿਬ ਜਦੋਂ ਦਾ ਪੱਤਰਕਾਰਤਾ ਚ ਪਏ ਆ ਜੀ ਪਹਿਲੀ ਵਾਰ ਕਿਸੇ ਪਰਿਵਾਰ ਕੋ ਇਹ ਗੱਲ ਸੁਣੀ ਆ ਕਿ ਜਿਹੜੇ ਵਾਅਦੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਜੀ ਭੋਗ ਸਮੇਂ ਸ਼ਹੀਦ ਦੇ ਕੀਤੇ ਸੀ ਉਹ ਇਨ ਬਿਨ ਪੂਰੇ ਕਰ ਦਿੱਤੇ ਓ ਵਾਹ ਫੇਰ ਤਾਂ ਬੜੀ ਅੱਛੀ ਗੱਲ ਚਾਹੇ ਉਹ ਸ਼ਹੀਦ ਦੇ ਨਾਂ ਦਾ ਗੇਟ ਬੰਨਣਾ ਹੋਵੇ ਚਾਹੇ ਸ਼ਹੀਦ ਦੇ ਨਾਂ ਦਾ ਸਕੂਲ ਅਪਗ੍ਰੇਡ ਕਰਨਾ ਹੋਵੇ ਜੀ ਚਾਹੇ ਸ਼ਹੀਦ ਦੇ ਬੱਚੇ ਨੂੰ ਨੌਕਰੀ ਦੇਣੀ ਹੋਵੇ ਉਹਨਾਂ ਦਾ ਕਹਿਣਾ ਸੀ ਕਿ ਗੇਟ ਬਣਦਾ ਪਿਆ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਗੇਟ ਬਣਦਾ ਪਿਆ ਜੀ ਠੀਕ ਹੈ ਔਰ ਸਕੂਲ ਦਾ ਨਾਂ ਕਹਿੰਦਾ ਉਦੋਂ ਹੀ ਉਹਦਾ ਬ੍ਰਦਰ ਦੱਸਦਾ ਕਿ ਥੋੜੇ ਸਮੇਂ ਬਾਅਦ ਹੀ ਅਪਗ੍ਰੇਡ ਹੋ ਗਿਆ ਹੁਣ ਰਹਿ ਗਈ ਹੈ ਸਿਰਫ ਨੌਕਰੀ ਜੀ ਸ਼ਹੀਦ ਦੇ ਭਰਾ ਦੀ ਮੰਨੀਏ ਤੇ ਉਹਨਾਂ ਦਾ ਕਹਿਣਾ ਹੈ ਕਿ ਨੌਕਰੀ ਲਈ ਉਹ ਹਰ 2-3 ਮਹੀਨੇ ਬਾਅਦ ਸਾਡੇ ਕੋਲ ਅਪਡੇਟ ਮੰਗ ਰਹੇ ਨੇ ਜੀ ਕਿ ਤੁਸੀਂ ਕਦੋਂ ਨੌਕਰੀ ਲੈਣੀ ਹੈ ਪੰਜਾਬ ਕਿਉਂਕਿ ਦੇਖੋ ਨੌਕਰੀ ਮਿਲਦੀ ਪੰਜਾਬ ਸਰਕਾਰ ਵੱਲੋਂ ਜੀ ਜੀ ਤੇ ਮਿਲਣੀ ਆ ਪੜ੍ਹਾਈ ਦੇ ਸਿਰ ਤੇ ਹਾਂਜੀ ਵੀ ਜਿਉਂ ਜਿਉਂਦੇ ਨੇ ਕਿ ਅਸੀਂ ਆਪਣੇ ਬੱਚੇ ਨੂੰ ਗ੍ਰੈਜੂਏਟ ਕਰਾ ਲਈਏ ਹੋਰ ਗ੍ਰੈਜੂਏਟ ਕਰਾ ਲਈਏ ਤਾਂ ਕਿ ਕਿਹੜੀ ਬੱਚਾ ਕਿਹੜੀ ਕਲਾਸ ਹੈ ਜੀ ਬੱਚਾ ਮੇਰੇ ਖਿਆਲ ਸੈਕਿੰਡ ਈਅਰ ਚ ਹੈ ਜੀ ਚਲੋ ਸਾਲ ਰਹਿ ਗਿਆ ਦਵਾਈ ਚੱਲਦੀ ਆ ਪਰ ਜਦੋਂ ਉਹਨਾਂ ਨਾਲ ਗੱਲ ਕਰੀਏ ਤੇ ਗੱਲ ਹੁੰਦੀ ਨਹੀਂ ਜਾਣੇ ਵਾਲੀ ਹੈ ਸਾਹਿਬ ਬਿਲਕੁਲ ਔਖਾ ਤਾਂ ਜੀ ਦਾ ਜਵਾਨ ਪੁੱਤ ਘਰੋਂ ਤੁਰ ਜੇ ਬੱਚਿਆਂ ਬਾਪ ਲਈ ਬਹੁਤ ਔਖਾ ਹੁੰਦਾ ਪੁੱਤ ਦੀ ਲਾਸ਼ ਨੂੰ ਮੋਢਾ ਦੇਣਾ ਤੇ ਉਹਦੇ ਮੋਢਿਆਂ ਤੇ ਸਭ ਤੋਂ ਵੱਡਾ ਬੋਝ ਹੀ ਪੁੱਤ ਦੀ ਲਾਸ਼ ਦਾ ਹੁੰਦਾ ਵਾ ਜਿਹੜਾ ਇਸ ਪਰਿਵਾਰ ਨੇ ਝੱਲਿਆ ਵੀ ਜੀ ਸੋ ਇਸੇ ਇੱਕ ਤੇ ਇਹ ਗੱਲ ਸੀ ਦੂਸਰਾ ਤੁਹਾਡੇ ਰਾਜਧਾਨੀ ਪੰਜਾਬ ਦੀ ਇੱਥੇ ਦੀ ਸ਼ਰਾਬ ਸਸਤੀ ਹੋਣ ਦਾ ਵੀ ਪੰਗਾ ਵਾ ਜੀ ਅੱਛਾ ਵੈਸੇ ਦੂਰ ਦੂਰ ਤੱਕ ਮਾਰ ਕਰਦੀ ਹੈ ਜੀ ਮਾਰ ਪਹਿਲਾਂ ਵੀ ਥੋੜੇ ਦਿਨ ਪਹਿਲਾਂ 3 ਗੱਡੀਆਂ ਫੜੀਆਂ ਸੀ ਜੀ ਗੱਡੀਆਂ ਕਿਹੜੀਆਂ ਟਰੱਕ ਆਪਣੇ ਨਹੀਂ ਜੀ ਨਹੀਂ ਇਹ ਬਲੈਰੋ ਸਕਾਰਪੀਓ ਅੱਛਾ ਜਿਹਦੇ ਚ ਮਤਲਬ 50-60 ਪੇਟੀਆਂ ਆਉਂਦੀਆਂ
ਤੇ ਹੁਣ ਵੀ ਜਿਹੜਾ ਅੱਜ 30 ਪੇਟੀਆਂ ਇੱਕ ਗੱਡੀ ਚੋਂ ਫੜੀਆਂ ਜੀ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਵਾ ਉੱਥੇ ਮਿਲਦੀ ਹੈ ਸਾਰੀ 100-150 ਦੀ ਬੋਤਲ ਹਾਂ ਬੜਾ ਫਰਕ ਆ ਜੀ ਥੋਕ ਚ ਤਾਂ ਇਦੂ ਵੀ ਸਸਤੀ ਆ ਉਹ ਤਾਂ ਤੁਹਾਡੇ ਮੇਰੇ ਵਰਗਾ ਜੇ ਪੇਟੀ ਲਵੇ ਤਾਂ ਮਿਲ ਜਾਂਦੀ ਹੈ ਨਾ 100-100 ਹਾਂ ਜੀ ਤੇ ਇੱਥੇ ਆ ਕੇ ਸਭ ਦਿਨ 400 ਦੀ ਬਣ ਜਾਂਦੀ ਆ ਜੇ ਡਿਸਕਾਊਂਟ ਚ ਵੀ 300 ਦੀ ਦੇਈਏ ਤਾਂ 200 ਕਿੱਥੇ ਗੱਲ ਗਈ ਗੱਲ ਬਿਲਕੁਲ ਜੀ ਤੇ ਉਹ ਰਿਕਵਰ ਕੀਤਾ ਜੀ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਉਹ ਸਭ ਤੋਂ ਹੈਰਾਨੀ ਵਾਲੀ ਗੱਲ ਆ ਕਿ ਉਹਦੇ ਤੇ ਸ਼ਰਾਬ ਦੇ ਪਹਿਲਾਂ ਹੀ 4 ਪਰਚੇ ਦਰਜ ਨੇ ਅੱਛਾ ਤੇ ਉਹ ਬਸ ਕੋਈ ਗੱਲ ਨੀ ਪਰਚਾ ਦਰਜ ਹੋ ਗਿਆ ਤੇ ਠੀਕ ਆ ਸ਼ਰਾਬ ਦੀ ਸਮਗਲਿੰਗ ਵਾਲਿਆਂ ਨੂੰ ਵੀ NDPS ਦੇ ਬਰਾਬਰ ਦੇਵਾਂਗੇ ਪਰ ਉਹ ਹਜੇ ਨਹੀਂ ਹੋਣੇ ਨੇ ਰੌਲਾ ਇਹ ਨਾ ਜੀ ਚਲੋ ਗੱਲ ਇਹ ਹੈ ਵੀ ਪੰਜਾਬ ਸਰਕਾਰ ਵੀ ਤਾਂ ਹੁਣ ਦੇਖੋ ਮੋਹਾਲੀ ਤੇ 2 ਕਿਲੋਮੀਟਰ ਦੇ ਸੰਨ ਦੇ ਵਿੱਚ ਇੰਨੀ ਮਹਿੰਗੀ ਤੁਸੀਂ ਦੇਖੋ ਕਿ ਜੇ ਆਪਾਂ ਤੁਸੀਂ ਤੁਸੀਂ ਅੱਖੇ 100-125 ਜਿੰਨੇ ਬੰਦਿਆਂ ਦੇ ਖਰਚਾ ਹੁੰਦਾ ਜਾਂ ਜਿਹੜੇ ਬੰਦੇ ਸ਼ਰਾਬ ਕੱਢਦੇ ਵੇਚਦੇ ਆ ਉਹ ਚੋਂ 70% ਦੇ ਜਿਹੜੇ ਲੀਡਰਾਂ ਦੇ ਕਰਿੰਦੇ ਹੁੰਦੇ ਹਾਂ ਕੁਛ ਨਾ ਕੁਛ ਤਾਂ ਐਵੇਂ ਕੌਣ ਲਿਆਉਂਦਾ ਜੀ ਤੁਸੀਂ ਵੀ ਸਿਆਣੇ ਸਰਪੰਚ ਸ਼ਰਾਬ ਕੱਢਦੇ ਵੇਚਦੇ ਸਾਰਾ ਕੁਛ ਕਰਦੇ ਸਭ ਵਿੱਚ ਹੀ ਚੱਲੀ ਜਾਂਦਾ ਜੀ ਦਰਿਆ ਦਰੂ ਦਾ ਕੀ ਹਾਲ ਆ ਮੌਸਮ ਕੀ ਬੋਲਦਾ ਜੀ ਮੌਸਮ ਬਣੇ ਵਾਲੇ ਸਭ ਲਗਭਗ ਠੰਡਾ ਮਠਾਈ ਆ ਤੇ ਵੀ ਹਵਾ ਚੱਲ ਰਹੀ ਆ ਪਰ ਗਰਮੀ ਹੈ ਗਰਮੀ ਹੈ ਮੀਂਹ ਕੜੀ ਨਹੀਂ ਪਿਆ ਸਾਡੇ ਤਾਂ ਇੱਧਰ ਮੀਂਹ ਕੜੀ ਨਹੀਂ ਪਿਆ ਹਾਂ ਹਾਂ ਸਾਡੇ ਤਾਂ 2 ਦਿਨ ਹੋ ਗਏ ਹਾਂਜੀ ਠੰਡ ਜੀ ਦਾ ਜਿਹੜਾ ਹੈਗਾ ਆਈ ਹੋਈ ਹੈ ਤੇ ਸਿਆਸੀ ਮੌਸਮ ਕੀ ਕਹਿੰਦਾ ਉਹ ਵੀ ਠੰਡਾ ਹੋਇਆ ਕਿ ਉਹ ਵੀ ਗਰਮਾਇਸ਼ ਚ ਸਿਖਰੀ ਸਾਹਿਬ ਠੰਡੇ ਹੋਏ ਕਿ ਨਹੀਂ ਗੱਲ ਤਾਂ ਕੋਈ ਨੀ ਇਤਰਾਜ ਤਾਂ ਕਿਸੇ ਨੂੰ ਕੋਈ ਨੀ ਭਾਵੇਂ ਮੁੱਖ ਮੰਤਰੀ ਬਣ ਜਾਓ ਹਾਂਜੀ ਕਹਿਣਾ ਹੀ ਆ ਜੀ ਕਿਹੜਾ ਬਣਨਾ ਬਹੁਜਨ ਸਮਾਜ ਪਾਰਟੀ ਦਾ ਆਧਾਰ ਨੀ ਹੈਗਾ ਅੱਛਾ ਜੀ ਨਾ ਹੀ ਕੋਈ ਵੱਡਾ ਲੀਡਰ ਵਾ ਇੱਥੇ ਨਾ ਹੀ ਕਦੀ ਕੋਈ ਮਿਹਰਬਾਨੀ ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਇਸ ਵਕਤ ਤੁਸੀਂ ਰੇਡੀਓ ਪੰਜਾਬ ਟੂਡੇ ਬਠਿੰਡਾ ਦੇ ਸਟੂਡੀਓ ਤੋਂ ਸਾਡੇ ਲਾਈਵ ਜੁੜੇ ਹੋਏ ਹੋ ਸੋ ਇਹ ਪ੍ਰੋਗਰਾਮ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਸ਼ਾਮ ਨੂੰ 6:30 ਦੇ ਉੱਤੇ ਲਾਈਵ ਪ੍ਰਸਾਰਿਤ ਕੀਤਾ ਜਾਂਦਾ ਜਿਹੜੇ ਵੀ ਇਸ ਵਕਤ ਸਾਡੇ ਨਾਲ ਜੁੜੇ ਨੇ ਮੇਰੇ ਉਹਨਾਂ ਨੂੰ ਗੁਜ਼ਾਰਿਸ਼ ਤੁਸੀਂ ਯੂਟਿਊਬ ਅਤੇ ਫੇਸਬੁੱਕ ਪੇਜ ਸਾਡਾ ਲਾਈਕ ਕਰ ਲਿਆ ਕਰੋ ਪ੍ਰੋਗਰਾਮ ਤੋਂ ਤੁਰੰਤ ਬਾਅਦ ਤੁਹਾਨੂੰ ਜਿਹੜਾ ਹੈ ਜੀ ਇਹ ਸਾਡੇ ਜਿਹੜੀਆਂ ਗੱਲਬਾਤ ਹੈ ਤੁਹਾਨੂੰ ਸੁਣਨ ਨੂੰ ਮਿਲੇਗੀ ਇੱਥੇ ਅਤੇ ਹੁਣ ਰੁੱਖ ਕਰਦੇ ਹਾਂ ਫਿਰੋਜ਼ਪੁਰ ਦਾ ਗੁਰਦਰਸ਼ਨ ਸੰਧੂ ਜੀ ਮੇਰੇ ਨਾਲ ਨੇ ਜੈਪਰ ਭੁੱਲਰ ਵਾਲੇ ਅਪਡੇਟ ਲੈਂਦੇ ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਮੁਨਾਸਿਬ ਨਹੀਂ ਸੀਗਾ ਪਿਛਲੇ ਕਰੀਬ 19 ਸਾਲ ਤੋਂ ਕਿਉਂਕਿ 2003 ਤੋਂ ਉਹ ਘਰੋਂ ਬਾਹਰ ਸੀਗਾ ਤੇ ਅੱਜ ਜੇ ਉਹ ਘਰੇ ਜਿਉਂਦਾ ਨਹੀਂ ਆਇਆ ਉਹਦੀ ਡੈਡ ਬੋਡੀ ਆਈ ਹੈ ਤੇ ਅੱਜ ਉਹਦੀ ਲਾਸ਼ ਦੀ ਬੇਕਦਰੀ ਹੋ ਗਈ ਆ ਮਾਂ ਉਸ ਤੋਂ ਵੀ ਜ਼ਿਆਦਾ ਦੁਖੀ ਹੈ ਜਿੱਥੇ ਉਹਦੇ ਘਰ ਜਾਣ ਤੋਂ ਬਾਅਦ ਦੁਖੀ ਸੀਗੀ 19 ਸਾਲ ਜਿਹੜੇ ਆ 18-19 ਸਾਲ ਉਹਨਾਂ ਨੇ ਜਿਹੜੇ ਹੈਗੇ ਉਹ ਪੁਲਿਸ ਦੇ ਡਰ ਚ ਕੱਟੇ ਆ ਜੇ ਕਿਤੇ ਵੀ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਚ ਵਾਰਦਾਤ ਹੁੰਦੀ ਸੀ ਤੇ ਇਹਦੇ ਮਾਂ ਪਿਓ ਨੂੰ ਜਿਹੜਾ ਘਰੋਂ ਬੇਘਰ ਰਹਿਣਾ ਪੈਂਦਾ ਸੀ ਕਈ ਕਈ ਮਹੀਨੇ ਬੇਘਰ ਰਹਿਣਾ ਪੈਂਦਾ ਸੀਗਾ ਪਰ ਉੱਥੇ ਮਾਂ ਪਿਓ ਦਾ ਕਸੂਰ ਕੀ ਹੈ ਕੀ ਕੋਈ ਮਾਂ ਪਿਓ ਆਪਾਂ ਵੀ ਮਾਂ ਪਿਓ ਆ ਜਾਣੇ ਵਾਲੀ ਹਰ ਤਰੀ ਕੋਈ ਮਾਂ ਪਿਓ ਚਾਹੁੰਦਾ ਕਿ ਉਹਨਾਂ ਦੇ ਬੱਚੇ ਗਲਤ ਰਾਹ ਤੇ ਚਲੇ ਜਾਣ ਬਿਲਕੁਲ ਬਿਲਕੁਲ ਅੱਜ ਉਹ ਮਾਂ ਜਿਹੜੀ ਹੈ ਉਹ ਤਾਂ ਇੱਕ ਮਾਂ ਹੈ ਨਾ ਉਹ ਜੈਪਾਲ ਦੀ ਮਾਂ ਤੇ ਜੇ ਹੋਰ ਕਿਸੇ ਦੀ ਮਾਂ ਸਾਡੀ ਮਾਂ ਉਹ ਮਾਂ ਤਾਂ ਮਾਂ ਹੀ ਆ ਉਹਦਾ ਦਰਦ ਉਹ ਮਾਂ ਜਾਣ ਸਕਦੀ ਹੈ ਅੱਜ ਉਹਦੇ ਬੱਚੇ ਦੀ ਲਾਸ਼ ਘਰੇ ਪਈ ਹੈ ਜੀ ਹਜੇ ਲਾਸ਼ ਘਰੇ ਹੀ ਪਈ ਹੋਈ ਹੈ ਜੀ ਹਾਂਜੀ ਲਾਸ਼ ਘਰੇ ਹੀ ਪਈ ਹੋਈ ਹੈ ਹਜੇ ਤੱਕ ਕਿਸੇ ਪ੍ਰਕਾਰ ਦੀ ਕੋਈ ਹਾਂਜੀ ਫ੍ਰੀਜ਼ਰ ਦੇ ਵਿੱਚ ਜਿਹੜੀ ਘਰੇ ਲਾਸ਼ ਪਈ ਹੋਈ ਹੈ ਤੁਸੀਂ ਦੇਖੋ ਵੀ ਜਿੱਥੇ ਉਹ ਇੰਨੇ ਸਾਲ ਘਰੇ ਨਹੀਂ ਆਇਆ ਅੱਜ ਜੇ ਉਹ ਪਿਛਲੇ 5-7 ਦਿਨਾਂ ਤੋਂ ਜਿਹੜਾ ਹੈਗਾ ਉਹ ਖਬਰਾਂ ਦਾ ਇੱਕ ਸੁਰਖੀਆਂ ਦੇ ਵਿੱਚ ਉਹ ਬਣਿਆ ਹੋਇਆ ਪਰ ਉਹਦੀ ਡੈਡ ਬੋਡੀ ਜਿਹੜੀ ਹੈ ਹੁਣ ਕਿਤੇ ਉਹ ਜਾਂ ਖਰਾਬ ਹੋ ਜਾਵੇ
ਹੁਣ ਕੱਲਾ ਫ੍ਰੀਜਰ ਜਿੰਨੀ ਗਰਮੀ ਚੱਲਦੀ ਹੈ ਕੱਲਾ ਫ੍ਰੀਜਰ ਜਿਹੜਾ ਉਹ ਡੈਡ ਬੋਡੀ ਨੂੰ ਕਿੰਨਾ ਚਿਰ ਸਾਂਭ ਸਕਦਾ ਹੈ ਬਿਲਕੁਲ ਬਹੁਤ ਔਖਾ ਇਹ ਇੱਕ ਡਾਕਟਰੀ ਵਿਸ਼ਾ ਹੈ ਪਰ ਦੂਜੇ ਪਾਸੇ ਜਿਹੜਾ ਹੈਗਾ ਉਹ ਹਾਈ ਕੋਰਟ ਦਾ ਰੁਖ ਕੀਤਾ ਹੋਇਆ ਸੀ ਉਹਨਾਂ ਦੇ ਮਾਂ ਪਿਓ ਨੇ ਅੱਜ ਮੀਡੀਆ ਤੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਉਹਦੇ ਫਾਦਰ ਸਾਹਿਬ ਭੁਪਿੰਦਰ ਸਿੰਘ ਨੇ ਗੱਲ ਕਹੀ ਹੈ ਕਿ ਸਾਡੇ ਪਿੱਛੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਉਹ ਸਿਵਲ ਦੇ ਵਿੱਚ ਮੂੰਹ ਬੰਨ ਕੇ ਯਾਨੀ ਭੇਸ ਵਟਾ ਕੇ ਸਾਡੇ ਪਿੱਛੇ ਲੱਗੇ ਆ ਉਹਨਾਂ ਨੇ ਕੋਈ ਇੱਕ ਵੀਡੀਓ ਵਾਇਰਲ ਕੀਤੀ ਹੈ ਮੇਰੇ ਕੋਲ ਤਾਂ ਨਹੀਂ ਪਹੁੰਚੀ ਪਰ ਮੈਨੂੰ ਫੋਨ ਆਇਆ ਕਿਸੇ ਦਾ ਕਿਸੇ ਪ੍ਰਾਈਵੇਟ ਜਿਹੜਾ ਹੈਗਾ ਵੈਬ ਚੈਨਲ ਉਹਦਾ ਕੋਈ ਲਿੰਕ ਵੀ ਆਇਆ ਸੀ ਉਹ ਤੇ ਵੀ ਉਹ ਬੋਲੇ ਵੀ ਸਾਡੇ ਪਿੱਛੇ ਪੁਲਿਸ ਚਲੋ ਮਾਜਰਾ ਜਿਵੇਂ ਵੀ ਆ ਜੇ ਹਾਈ ਕੋਰਟ ਨੇ ਅਗਰ ਜੈਪਾਲ ਦਾ ਪੋਸਟਮਾਰਟਮ ਕਰਨ ਦੀ ਪ੍ਰੋਵੀਜ਼ਨ ਜਾਂ ਉਹਨਾਂ ਨੇ ਆਰਡਰ ਦੇ ਦਿੱਤੇ ਤਾਂ ਇੱਕ ਬੜਾ ਵੱਡਾ ਜਿਹੜਾ ਹੈ ਇੱਕ ਮੈਂ ਕਹਿ ਸਕਦਾ ਪੁਲਿਸ ਦੇ ਉੱਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਜਾਣਾ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਆ ਕਿ ਉਹਦੇ ਫਾਦਰ ਨੇ ਵਾਕਈ ਉਹ ਜਿਹੜੀ ਜਿਹੜਾ ਉਹ ਬਾਕਸ ਹੁੰਦਾ ਫ੍ਰੀਜਰ ਹੁੰਦਾ ਉਹਨੂੰ ਚੱਕ ਕੇ ਤੇ ਉਹ ਜੈਪਾਲ ਭੁੱਲਰ ਦੀ ਪੂਰੀ ਬੋਡੀ ਵਿੱਚ ਦਿਖਾਈ ਹੈ ਕਿ ਉਹਦੇ ਬਾਹਾਂ ਟੁੱਟੀਆਂ ਹੋਈਆਂ ਕਿਸ ਤਰੀਕੇ ਨਾਲ ਪਸਲੀਆਂ ਟੁੱਟੀਆਂ ਹੋਈਆਂ ਉਹ ਦਿਖਾਉਂਦੇ ਆ ਤੇ ਬੋਲਦੇ ਵੀ ਆ ਕਿ ਉਹਨਾਂ ਨੇ ਮੀਡੀਆ 'ਚ ਵੀ ਬੋਲਿਆ ਕਿ ਪਸਲੀਆਂ ਟੁੱਟੀਆਂ ਜੇ ਹੁਣ ਪਸਲੀਆਂ ਟੁੱਟੀਆਂ ਪਾਈਆਂ ਜਾਂਦੀਆਂ ਹਾਈ ਕੋਰਟ ਆਰਡਰ ਦੇ ਦਿੰਦੀ ਆ ਤੇ ਵੀਡੀਓਗ੍ਰਾਫੀ ਦੇ ਵਿੱਚ ਜੇ ਪੋਸਟਮਾਰਟਮ ਹੁੰਦਾ ਹੱਡੀਆਂ ਟੁੱਟੀਆਂ ਪਾਈਆਂ ਜਾਂਦੀਆਂ ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਪੋਸਟਮਾਰਟਮ ਕਰਨ ਤੋਂ ਬਿਨਾਂ ਸਸਕਾਰ ਹੋਣ ਹੀ ਨਹੀਂ ਦੇਣਾ ਇੱਕ ਵੱਡਾ ਦਲ ਵੀ ਨਾਲ ਖੜ ਗਿਆ ਇੱਕ ਵੱਡਾ ਜਿਹੜਾ ਹੈਗੇ ਆ ਕਾਫੀ ਹਜੂਮ ਨਾਲ ਖੜ ਗਿਆ ਜਿਹੜੇ ਹੋਰ ਵੀ ਜਥੇਬੰਦੀਆਂ ਦੇ ਲੋਕ ਕਈ ਨਾਲ ਖੜ ਗਏ ਜੇ ਉਹ ਪੋਸਟਮਾਰਟਮ ਦੇ ਵਿੱਚ ਹੱਡੀਆਂ ਟੁੱਟੀਆਂ ਆਉਂਦੀਆਂ ਜਾਂਦੇ ਵਾਲੇ ਸਾਹਿਬ ਸਿੱਧਾ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਉਹਨੂੰ ਫੜ ਲਿਆ ਸੀ ਉਹਦੀਆਂ ਉਹਨੂੰ ਕੁੱਟਣ ਤੱਕ ਤੁਸੀਂ ਪਹੁੰਚ ਗਏ ਤੇ ਉਹਨੂੰ ਫੜ ਕੇ ਜੇਲ੍ਹ 'ਚ ਕਿਉਂ ਨਹੀਂ ਦਿੱਤਾ ਇਹ ਜੇਲ੍ਹਾਂ ਕਾਹਦੇ ਵਾਸਤੇ ਬਣਾਈਆਂ ਨੇ ਇਹ ਸੁਧਾਰ ਕਰ ਕਾਹਦੇ ਵਾਸਤੇ ਬਣਾਏ ਨੇ ਜੇ ਪੁਲਿਸ ਨੇ ਇਸ ਤਰੀਕੇ ਦੇ ਨਾਲ ਹੀ ਆ ਕਾਰਵਾਈ ਕਰਨੀ ਹੈ ਤੇ ਫਿਰ ਛੋਟੇ ਮੋਟੇ ਚੋਰਾਂ ਨੂੰ ਵੀ ਸਿੱਧਾ ਐਨਕਾਊਂਟਰ ਕਰ ਦੇਣਾ ਜਿਹਨਾਂ ਦਾ ਬੋਝ ਜਿਹੜਾ ਹੈਗਾ ਉਹ ਸਾਡੇ ਦੇਸ਼ ਤੋਂ ਖਤਮ ਹੋ ਜੇ ਕਿੰਨਾ ਵੱਡਾ ਖਰਚਾ ਜਿਹੜਾ ਹੈ ਉਹ ਸਾਡੇ ਦੇਸ਼ ਦੇ ਉੱਪਰ ਪਾਇਆ ਹੋਇਆ ਠੀਕ ਹੈ ਪਾਲਿਸੀਆਂ ਹੁੰਦੀਆਂ ਸਰਕਾਰ ਨੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਆਉਂਦਿਆਂ ਕਿਹਾ ਸੀਗਾ ਕਿ ਮੈਂ ਇਹ ਵਾਲੇ ਜਿਹੜੇ ਗੈਂਗਸਟਰ ਕਿਸਮ ਦੇ ਲੋਕ ਨੇ ਖਤਮ ਕਰਨੇ ਆ ਹਾਂ ਬਿਲਕੁਲ ਬੋਰਡ ਵੀ ਲੱਗਿਆ ਲੁਧਿਆਣੇ ਕਈ ਥਾਵਾਂ ਦੇ ਉੱਤੇ ਬੋਰਡ ਵੀ ਲੱਗੇ ਆ ਤੁਸੀਂ ਵੀ ਸਿਆਣਾ ਵੇਖਦਾ ਕਿ 2000 ਤੋਂ ਉੱਤੇ ਜਿਹੜੇ ਨੇ ਅਸੀਂ ਗੈਂਗਸਟਰ ਫੜੇ ਨੇ ਜੀ ਹਾਂਜੀ ਉਹ ਫੜ ਕੇ ਉਹਨਾਂ ਨੂੰ ਜੇਲ੍ਹ 'ਚ ਪਾਇਆ ਜਾ ਸਕਦਾ ਸੀਗਾ ਬਾਕੀ ਗੱਲ ਆਪਾਂ ਉੱਥੇ ਲਿਆਉਣੇ ਆ ਸੰਸਕਾਰ ਹੁਣ ਕਦੋਂ ਹੁੰਦਾ ਇਹ ਅਜੇ ਕੋਈ ਪਤਾ ਨਹੀਂ ਲੱਗ ਪਾ ਰਿਹਾ ਹੁਣ ਸ਼ਾਮ ਤੱਕ ਜਦੋਂ ਹੁਣ ਤੱਕ ਜਿਹੜੀ ਹੈਗੀ ਆ ਤੁਸੀਂ ਵੇਖੋ 8:30 ਇਹ ਤੱਕ ਕੋਈ ਵੀ ਮੈਸੇਜ ਸਾਨੂੰ ਨਹੀਂ ਮਿਲਿਆ ਕਿ ਕੀ ਸੰਸਕਾਰ ਹੋਊਗਾ ਜਾਂ ਉੱਥੋਂ ਕੀ ਸੁਨੇਹਾ ਆਇਆ ਹਾਈਕੋਰਟ ਦੇ ਵਿੱਚੋਂ ਹਾਈਕੋਰਟ ਨੇ ਕੀ ਕਿਹਾ ਫਿਲਹਾਲ ਸਾਡੇ ਤੱਕ ਕੋਈ ਰਾਬਤਾ ਜਿਹੜਾ ਉਹ ਨਹੀਂ ਕਿਸੇ ਦਾ ਹੋਇਆ ਜੀ ਜੀ ਦੇਖੋ ਕਾਰਵਾਈ ਕਿਵੇਂ ਚੱਲਦੀ ਹੈ ਤਾਂ ਸਮਾਂ ਦੱਸੂਗਾ ਜੀ ਬਿਲਕੁਲ ਬਿਲਕੁਲ ਤੇ ਬਾਕੀ ਤੁਸੀਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹੋ ਕਿ ਡੀਸੀ ਦੇ ਜਿਹੜਾ ਕੁਰਸੀ ਦੇ ਥੱਲੇ ਜਿਹੜਾ ਗੰਦਗੀ ਦਾ ਵਾਲਾ ਪਾਣੀ ਸੀਗਾ ਹੁਣ ਕੀ ਸਥਿਤੀ ਕੋਈ ਇੰਪਰੂਵਮੈਂਟ ਹੋਈ ਆ ਖਬਰਾਂ ਤੋਂ ਬਾਅਦ ਦਾਨੇ ਵਾਲੇ ਸਾਹਿਬ ਖਬਰਾਂ ਤੋਂ ਬਾਅਦ ਦੋ ਹੈਗੇ ਨੇ ਬਾਥਰੂਮ ਜਿਹੜੇ ਉਹਨਾਂ ਦੀਆਂ ਸਾਫ਼ ਸਫਾਈਆਂ ਹੋਈਆਂ ਤੇ ਬਸ ਉਹ ਤੋਂ ਬਾਅਦ ਮੈਂ ਕਹਿੰਦਾ 3-4 ਮੰਜ਼ਿਲਾ ਕੰਪਲੈਕਸ ਆ ਤੇ ਥੱਲੇ ਗਰਾਊਂਡ ਫਲੋਰ ਤੇ ਜ਼ਮੀਨ ਦੇ ਵਿੱਚ ਜਿਹਨੂੰ ਆਪਾਂ ਬੇਸਮੈਂਟ ਕਹਿੰਦੇ ਹਾਂ ਉੱਥੇ ਪਾਰਕਿੰਗ ਬਣੀ ਹੋਈ ਹੈ ਪਾਰਕਿੰਗ ਐਸੀ ਬਣੀ ਆ ਜਿਵੇਂ ਆਪਾਂ ਏਅਰਪੋਰਟ ਤੇ ਜਾਂਦੇ ਹਾਂ ਦਿੱਲੀ ਤੇ ਉਹ ਲਾਈਟਾਂ ਲੱਗੀਆਂ ਹੁੰਦੀਆਂ ਗ੍ਰੀਨ ਤੇ ਰੈੱਡ ਜੇ ਗ੍ਰੀਨ ਆ ਤੇ ਗੱਡੀ ਉੱਥੇ ਰੋਕ ਲਓ ਖਾਲੀ ਥਾਂ ਹੈ ਜੇ ਰੈੱਡ ਆ ਤੇ ਸਾਰੀ ਪਾਰਕਿੰਗ ਫੁੱਲ ਉਹ ਵਾਲੀ ਸੁਵਿਧਾ ਵੀ ਥੱਲੇ ਦਿੱਤੀ ਹੋਈ ਸੀ ਕਿਉਂਕਿ ਬੇਸਮੈਂਟ ਦੇ ਵਿੱਚ ਹਨੇਰਾ ਹੁੰਦਾ ਜੀ ਹੁਣ ਤੁਸੀਂ ਇੱਥੋਂ ਤੱਕ ਕੋਈ ਅੱਗ ਬੁਝਾਊ ਯੰਤਰ ਨਹੀਂ ਕੰਮ ਕਰ ਰਿਹਾ ਕੋਈ ਪਾਈਪ ਨਹੀਂ ਇਹਨਾਂ ਦੀ ਕੰਮ ਕਰ ਰਹੀ ਅਗਰ ਕੰਪਲੈਕਸ 'ਚ ਅੱਗ ਲੱਗ ਜਾਂਦੀ ਆ ਤਾਂ ਕੋਈ ਵੀ ਇਹਨਾਂ ਦਾ ਸਾਧਨ ਜਿਹੜਾ ਉਹ ਕੰਮ ਨਹੀਂ ਆਉਣ ਵਾਲਾ ਲਿਫਟਾਂ ਦੇ ਵਿੱਚ ਲਿਫਟਾਂ ਨਹੀਂ ਲੱਗੀਆਂ ਗੰਦ ਨਾਲ ਭਰੀਆਂ ਹੋਈਆਂ ਲਿਫਟਾਂ ਨੇ ਪਾਰਕਿੰਗ ਦੇ ਵਿੱਚ ਜਿਹੜਾ ਹੈਗਾ ਉਹ ਘੱਟ ਤੋਂ ਘੱਟ ਜਿਹੜਾ 5-5-6 ਇੰਚ ਪਾਣੀ 100 ਪਿੱਲਰ ਹੋਣਾ 100-90 ਕਹਿ ਲਓ 90 ਪਿੱਲਰ ਤੋਂ ਜ਼ਿਆਦਾ ਪਿੱਲਰ ਨੇ 90 ਪਿੱਲਰ ਹੋਣਗੇ ਜਿਹਨਾਂ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਆ ਤੇ ਉਹਨਾਂ ਦਾ ਸੀਮੈਂਟ ਖੁਰ ਰਿਹਾ ਜਾਣੇ ਵਾਲੇ ਸਾਹਿਬ ਪੂਰੀ ਬਿਲਡਿੰਗ ਦੇ ਥੱਲੇ ਤੁਸੀਂ ਦੇਖੋ ਜੇ ਪਾਣੀ ਹੈ ਤਾਂ ਉਹ ਜਿਹੜੇ ਪਿੱਲਰਾਂ ਦੇ ਮੁੱਢਾਂ ਨਾਲ ਪਾਣੀ ਹੈ ਜੇ ਉਹ ਬਿਲਡਿੰਗ ਬਹਿ ਜਾਂਦੀ ਹੈ ਤੇ ਕਿੰਨਾ ਵੱਡਾ ਨੁਕਸਾਨ ਹੋਊਗਾ ਬਿਲਕੁਲ ਬਿਲਕੁਲ ਹੁਣ ਇੱਥੇ ਬੈਠਦੇ ਤਾਂ ਅਫਸਰ ਲੋਕ ਹੀ ਨੇ ਨਾ ਅਸੀਂ ਤਾਂ ਆਪਾਂ ਆਮ ਲੋਕ ਤਾਂ ਕੰਮ ਕਰਵਾਉਣ ਜਾਂਦੇ ਹਾਂ ਕੰਮ ਕਰਵਾ ਕੇ ਵਾਪਸ ਆ ਜਾਂਦੇ ਹਾਂ ਪਰ ਇਹ ਖਤਰਾ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਅਫਸਰ ਸਾਰਾ ਦਿਨ ਉੱਥੇ ਬੈਠਦੇ ਆ ਪਾਰਕਿੰਗ ਦੀ ਥੱਲੇ ਸੁਵਿਧਾ ਨਹੀਂ ਉਹਦੇ 'ਚ ਛੱਪੜ ਲੱਗਾ ਹੋਇਆ ਗੰਦਗੀ ਦੇ ਢੇਰ ਨੇ ਇਸ ਪਾਸੇ ਕਿਸੇ ਦਾ ਕੋਈ ਇੱਧਰ ਗਵਾਜ ਨਹੀਂ ਚੁੱਕਦਾ ਮੀਡੀਆ ਨੇ ਕਿਤੇ ਡੀਸੀ ਸਾਹਿਬ ਨੂੰ ਪੁੱਛਿਆ ਨਹੀਂ ਇਸ ਗੱਲ ਨੂੰ ਲੈ ਕੇ ਕਿ ਡੀਸੀ ਸਾਹਿਬ ਮੀਡੀਆ ਤੋਂ ਦੂਰੀ ਬਣਾਉਂਦੇ ਨੇ
ਇਹ ਵੀ ਗੱਲ ਬਿਲਕੁਲ ਜਾਇਜ਼ ਹੈ ਕਿ ਡੀਸੀ ਸਾਹਿਬ ਮੀਡੀਆ ਤੋਂ ਦੂਰੀ ਬਣਾਉਂਦੇ ਨੇ। ਤੁਸੀਂ ਕਦੇ ਨੀ ਦੇਖਿਆ ਹੋਣਾ ਕਿ ਸਰਕਾਰੀ ਜਿਹੜਾ ਕੋਈ ਕੰਮ ਹੋਵੇ ਉਹ ਤੋਂ ਬਿਨਾਂ ਕਿਸੇ ਨੂੰ ਬਾਈਟ ਵੀ ਦਿੱਤੀ ਹੋਵੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਸਾਹਿਬ ਨੇ। ਠੀਕ ਹੈ, ਵਧੀਆ ਕੰਮ ਕਰਦੇ ਹੋਣਗੇ, ਪਰ ਮੀਡੀਆ ਦਾ ਕੰਮ ਵੀ ਇੱਕ ਸ਼ੀਸ਼ਾ ਦਿਖਾਉਣਾ ਹੁੰਦਾ ਕਿ ਡੀਸੀ ਸਾਹਿਬ ਇੱਧਰ ਗੰਦਗੀ ਪਈ ਆ, ਇੱਧਰ ਆਹ ਕੰਮ ਹੋਣ ਵਾਲਾ, ਇੱਥੇ ਬੂਟੇ ਲਾ ਦਿਓ, ਇੱਥੇ ਆਹ ਕਰ ਦਿਓ, ਇਹ ਅਸੀਂ ਦਿਖਾਉਣਾ ਹੁੰਦਾ। ਜੇ ਸਾਡੀ ਗੱਲ ਤੁਸੀਂ ਨਹੀਂ ਸੁਣੋਗੇ ਤੇ ਆਪਦੇ ਅਫਸਰਾਂ ਦੀਆਂ ਸੁਣ ਕੇ ਤੇ ਚਾਪ ਜਿਹੜੀਆਂ ਉਹ ਹੈਗੀਆਂ ਉਹੀ ਕਰੀ ਜਾਓਗੇ ਤੇ ਉਹ ਤਾਂ ਫਿਰ ਪ੍ਰਸ਼ਾਸਨਿਕ ਗੱਲ ਹੋ ਗਈ ਨਾ, ਜਾਂ ਲੀਡਰਾਂ ਦੇ ਅੱਗੇ ਪਿੱਛੇ ਜਾ ਕੇ ਤੇ ਪੱਥਰਾਂ ਦੇ ਉੱਤੋਂ ਫੁੱਲ ਮਾਲਾ ਲਾ ਕੇ ਜਿਹੜਾ ਕਰ ਜਾਣਾ, ਉਹ ਜਿਹੜੀ ਆਪਦੀ ਕੁਰਸੀ ਦੇ ਥੱਲੇ ਹਨੇਰਾ, ਤੁਹਾਨੂੰ ਉਹ ਤਾਂ ਦਿਖਦਾ ਨੀ। ਜੀ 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 ਤੇ ਮੌਸਮ ਦੀ ਕੀ ਸਥਿਤੀ ਹੈ ਜੀ? ਮੌਸਮ ਕਹਿੰਦੇ ਕਈ ਥਾਂ ਤੇ ਭੂਚਾਲ ਦੇ ਝਟਕੇ ਵੀ ਲੱਗੇ ਨੇ ਪੰਜਾਬ ਦੇ ਵਿੱਚ। ਹਾਂਜੀ, ਮੈਂ ਗੱਲ ਇਹ ਕਰਦਾ ਵੀ ਇਹ ਘੱਟ ਤੋਂ ਘੱਟ ਜਿਹੜਾ ਹੈਗਾ ਆਹੀ 2.5-3 ਘੰਟੇ ਪਹਿਲਾਂ ਜਿਹੜਾ ਹੈਗਾ ਮੈਂ ਬੈਠਾ ਸੀਗਾ ਤੇ ਮੈਨੂੰ ਇੰਜ ਲੱਗਾ ਜਿਵੇਂ ਇੱਕ ਵੱਡਾ ਜਿਹੜਾ ਪੁਰਾਣਾ ਕੋਲੇ ਵਾਲਾ ਇੰਜਨ ਹੁੰਦਾ ਸੀ ਉਹ ਜਿਵੇਂ ਧਰਤੀ ਦੇ ਥੱਲਿਓਂ ਲੰਘ ਗਿਆ, ਮੈਂ ਖੁਦ ਫੀਲ ਕੀਤਾ ਜੀ। ਤੇ ਉਹਨੂੰ ਮੈਂ ਇਗਨੋਰ ਕਰਤਾ, ਮੈਂ ਕਿਹਾ ਹੋ ਸਕਦਾ ਬਾਹਰੋਂ ਕੋਈ ਚੀਜ਼ ਭਾਰੀ ਲੰਘੀ ਹੋਵੇ ਟਰੱਕ, ਪਰ ਉਸ ਤੋਂ ਬਾਅਦ ਜਦੋਂ ਸੋਸ਼ਲ ਮੀਡੀਆ ਤੇ ਗਰੁੱਪਾਂ ਦੇ ਵਿੱਚ ਮੈਸੇਜ ਆਉਣੇ ਸ਼ੁਰੂ ਹੋ ਗਏ ਭੂਚਾਲ ਦੇ ਝਟਕੇ, ਮੈਂ ਬਾਹਰ ਜਾ ਕੇ ਦੇਖਿਆ ਲੋਕੀ ਸਾਰੇ ਗਲੀਆਂ ਦੇ ਵਿੱਚ ਫਿਰ ਰਹੇ ਸੀਗੇ ਭੂਚਾਲ ਦੇ ਝਟਕੇ ਆਏ ਨੇ। ਮੌਸਮ ਸਵੇਰ ਦਾ ਠੰਡਾ ਜੀ, ਬਦਲਵਾਈ ਰਹੀ ਹੈ, ਧੁੱਪ ਨਹੀਂ ਰਹੀ, ਮੌਸਮ ਠੰਡਾ ਰਿਹਾ ਵਾ, ਉਹਦੇ ਕਰਕੇ ਲੇਬਰ ਨੂੰ ਬਹੁਤ ਜ਼ਿਆਦਾ ਫਾਇਦਾ, ਜਿਹੜੇ ਵਿਚਾਰੇ ਲੋਕ ਇਹ ਗਰਮੀ ਦੇ ਵਿੱਚ ਆਪਦੇ ਝੋਨਾ ਲਾਉਂਦੇ ਸੀਗੇ ਉਹਨਾਂ ਨੂੰ, ਚਲੋ ਹਾਂ ਝੋਨਾ ਲਾਉਂਦੇ, ਕਿਉਂਕਿ ਉਹਨਾਂ ਦੀ ਗੱਲ ਕਰਨੀ ਵੀ ਸਾਡਾ ਫਰਜ਼ ਬਣਦਾ। ਅੱਜ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਹੁੰਦੀ ਹੈ ਤਾਂ ਮਜ਼ਦੂਰਾਂ ਦੀ ਪਹਿਲਾਂ ਕਰਨੀ ਪੈਂਦੀ ਹੈ, ਵੀ ਉਹਨਾਂ ਨੂੰ ਅੱਜ ਫਾਇਦਾ ਹੋਇਆ ਕਿ ਠੰਡ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਆਪਦੀ ਲਵਾਈ ਕੀਤੀ ਆ, ਜਿਹਨਾਂ ਨੂੰ ਗਰਮੀ ਨਹੀਂ ਲੱਗੀ, ਤੇ ਕਿਸਾਨਾਂ ਨੂੰ ਫਾਇਦਾ ਇਹ ਹੋਇਆ ਕਿ ਜਿਹੜਾ ਉਹ ਝੋਨੇ ਦਾ ਜਿਹੜਾ ਬਿਜਲੀ ਆ ਪ੍ਰੋਪਰ ਬਿਜਲੀ, ਜਦੋਂ ਧੁੱਪ ਹੁੰਦੀ ਗਰਮੀ ਹੁੰਦੀ ਉਦੋਂ ਕੱਟ ਜ਼ਿਆਦਾ ਲੱਗਦੇ ਆ, ਅੱਜ ਉਹਨਾਂ ਨੂੰ ਪ੍ਰੋਪਰ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਹੈ। ਤੇ ਬਸ ਇਹੀ ਹੈ ਜੀ, ਮੌਸਮ ਲੈ ਦੇ ਕੇ ਅੱਜ ਠੀਕ ਰਿਹਾ, ਭੂਚਾਲ ਜ਼ਰੂਰ ਆਇਆ ਪਰ ਕੋਈ ਵੱਡੀ ਕੋਈ ਐਸੀ ਖਬਰ, ਕੋਈ ਮੀਂਹ ਕਣੀ ਚ ਖੇੜਾ ਜੀ, ਮੀਂਹ ਜਿਹੜਾ ਹੈਗਾ ਉਹ ਕੱਲ ਪਰਸੋਂ ਤਾਂ ਬਹੁਤ ਜ਼ਿਆਦਾ ਬਾਰਿਸ਼ ਜਿਹੜੀ ਹੋ ਗਈ ਸੀ ਫਿਰੋਜ਼ਪੁਰ ਦੇ ਵਿੱਚ, ਬਾਕੀ ਕੱਲ ਵੀ ਨਹੀਂ ਪਰਸੋਂ ਹੋਈ ਸੀ, ਕੱਲ ਨਹੀਂ ਪਿਆ ਤੇ ਅੱਜ ਵੀ ਜਿਹੜਾ ਹੈਗਾ ਮੌਸਮ ਬਦਲਵਾਈ ਦਾ ਰਿਹਾ, ਪਰ ਅੱਜ ਬਾਰਿਸ਼ ਕਿਤੇ ਨਹੀਂ ਹੋਈ ਫਿਰੋਜ਼ਪੁਰ ਦੇ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਤੇ ਹੁਣ ਰੁੱਖ ਕਰਦੇ ਹਾਂ ਜੀ ਆਪਾਂ ਬਰਨਾਲੇ ਦਾ, ਕਮਲਜੀਤ ਸੰਧੂ ਜੀ ਮੇਰੇ ਨਾਲ ਨੇ। ਕਮਲਜੀਤ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਰ। ਕਮਲਜੀਤ ਜੀ, ਗੱਲ ਕਰੀਏ ਤਾਂ ਕਹਿੰਦੇ ਅਧਿਆਪਕ ਪਿੰਡਾਂ 'ਚ ਜਾ ਕੇ ਕੈਪਟਨ ਤੋਂ ਹਿਸਾਬ ਮੰਗ ਰਹੇ ਨੇ। ਹੈਲੋ ਜੀ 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 ਹੈਲੋ। ਸੋ ਔਨਲਾਈਨ ਕੱਟੀ ਗਈ ਜੀ, ਅਸੀਂ ਫਿਰ ਤੋਂ ਬੁਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜੁੜੇ ਰਹੋ ਰੇਡੀਓ ਪੰਜਾਬ ਟੂਡੇ ਨਾਲ। ਇਨ ਦਾ ਮੇਨ ਟਾਈਮ ਮੇਰੀ ਗੁਜ਼ਾਰਿਸ਼ ਤੁਹਾਨੂੰ ਕਿ ਰੇਡੀਓ ਪੰਜਾਬ ਟੂਡੇ ਦਾ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਜਿਹੜਾ ਜੀ ਉਹ ਜ਼ਰੂਰ ਲਾਈਕ ਕਰੋ, ਅਤੇ ਮੈਂ ਤੁਹਾਨੂੰ ਇਸ ਚੀਜ਼ ਦੇ ਉੱਤੇ ਬੇਨਤੀ ਵੀ ਕਰਦਾ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਜਿਹੜਾ ਤੁਸੀਂ ਸਾਡੇ ਨਾਲ ਜੁੜਦੇ ਹੋ ਲਾਈਵ ਪ੍ਰੋਗਰਾਮ ਦੇ ਵਿੱਚ, ਅਤੇ ਇਸ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ। ਸੋ ਮੇਰੇ ਨਾਲ ਕਮਲ ਜੀ ਜੁੜ ਗਏ ਨੇ। ਹਾਂਜੀ ਕਮਲ ਜੀ, ਆਵਾਜ਼ ਆ ਰਹੀ ਹੈ? ਅਮਨਦੀਪ ਗੋਸਲ ਜੀ। ਅਮਨਦੀਪ ਜੀ ਸਤਿ ਸ਼੍ਰੀ ਅਕਾਲ ਜੀ। ਆਵਾਜ਼ ਇੱਕੋ ਜੀ ਆ ਰਹੀ ਹੈ ਜੀ, ਥੋੜ੍ਹਾ ਜਿਹਾ ਸੈੱਟ ਕਰਿਓ। ਹਾਂਜੀ ਹਾਂਜੀ ਹਾਂ ਸੈੱਟ ਹੈ ਜੀ। ਅੱਛਾ, ਸਫਾਈ ਸੇਵਕਾਂ ਦਾ ਕਹਿੰਦੇ ਰੋਸ ਲਗਾਤਾਰ ਜਾਰੀ ਹੈ, ਅਤੇ ਬਠਿੰਡਾ ਸ਼ਹਿਰ ਦੇ ਵਿੱਚ ਜੇਕਰ ਗੱਲ ਕਰੀਏ ਗੰਦਗੀ ਦੇ ਢੇਰ ਲੱਗ ਗਏ ਨੇ ਜੀ। ਹੈਲੋ ਹਾਂਜੀ ਹਾਂਜੀ ਦੇਖੋ, ਕਰੀਬ ਇੱਕ ਮਹੀਨੇ ਜੀ ਸਮਾਂ ਹੋ ਚੁੱਕਿਆ ਹੈ ਇਹ ਆਪਣੀਆਂ ਮੰਗਾਂ ਲੈ ਕੇ ਠੇਕੇਦਾਰ ਦੇ ਅਧੀਨ ਹੁਣ ਤੱਕ ਕੰਮ ਕਰ ਰਹੇ ਨੇ। ਸਰਕਾਰ ਵੱਲੋਂ ਨਵੀਆਂ ਜਿਹੜੀਆਂ ਅਸਾਮੀਆਂ ਕੱਢੀਆਂ ਗਈਆਂ ਉਹਨਾਂ ਚ ਆਪਦੇ ਆਪ ਨੂੰ ਐਡਜਸਟ ਕਰਵਾਉਣਾ ਚਾਹੁੰਦੇ ਨੇ। ਇਹਨਾਂ ਦਾ ਕਹਿਣਾ ਵੀ ਲਗਾਤਾਰ ਜਿਹੜਾ ਹੈਗਾ ਉਹਨਾਂ ਵੱਲੋਂ ਆਪਣੀਆਂ ਜਾਇਜ਼ ਮੰਗਾਂ ਲਈ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ, ਜਿਸ ਦੇ ਅੱਜ ਚੱਲਦਿਆਂ ਉਹਨਾਂ ਨੇ ਬਠਿੰਡਾ ਦਾ ਬੱਸ ਸਟੈਂਡ ਜਾਮ ਕਰ ਦਿੱਤਾ, ਤੇ ਇੱਥੇ ਜਿਹੜਾ ਹੈਗਾ ਕੈਪਟਨ ਅਮਰਿੰਦਰ ਸਿੰਘ ਤੇ ਜਿਹੜੇ ਆਪਣੇ ਲੋਕਲ ਬਾਡੀ ਮਿਨਿਸਟਰ ਨੇ ਬ੍ਰਹਮ ਮਹਿੰਦਰਾ, ਉਹਨਾਂ ਦਾ ਪੁਤਲਾ ਫੂਕਿਆ ਜ਼ਬਰਦਸਤ ਪ੍ਰਦਰਸ਼ਨ ਕਰਦਿਆਂ। ਉਹਨਾਂ ਕਿਹਾ ਜੇ ਸਰਕਾਰ ਹੁਣ ਨੇ ਵੀ ਉਹਨਾਂ ਦੀ ਜਿਹੜੀ ਆਵਾਜ਼ ਨਾ ਸੁਣੀ ਤੇ ਆਉਂਦੇ ਦਿਨਾਂ ਚ ਉਹ ਪਟਿਆਲੇ ਵਿਖੇ ਜਿਹੜਾ ਹੈਗਾ ਵੱਡੀ ਗਿਣਤੀ ਚ ਇਕੱਠ ਕਰਕੇ ਪ੍ਰਦਰਸ਼ਨ ਕਰਨਗੇ। ਫਿਲਹਾਲ ਜਿਹੜਾ ਹੈਗਾ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਇਹ ਜਾਇਜ਼ ਲੱਗਦੀ ਹੈ, ਕਿਉਂਕਿ ਉਹਨਾਂ ਨੂੰ 10-10, 12-12 ਸਾਲ ਹੋ ਚੁੱਕੇ ਨੇ ਇੱਥੇ ਠੇਕੇਦਾਰੀ ਦੇ ਅਧੀਨ ਕੰਮ ਕਰਦਿਆਂ ਨੂੰ, ਤੇ ਹੁਣ ਉਹ ਓਵਰ ਏਜ ਹੋ ਚੁੱਕੇ ਨੇ ਤੇ ਆਪਣੇ ਆਪ ਨੂੰ ਕਿਤੇ ਉਹ ਜਿਹੜਾ ਹੈਗਾ ਠੱਕਿਆ ਜਿਹਾ ਮਹਿਸੂਸ ਕਰ ਰਹੇ ਨੇ। ਕਿਤੇ ਨਾ ਕਿਤੇ ਉਹਨਾਂ ਨੂੰ ਉਮੀਦ ਸੀ ਵੀ ਉਹ ਪੱਕੇ ਹੋ ਜਾਣਗੇ। ਸੋ ਇਸ ਦੇ ਚੱਲਦੇ ਉਹਨਾਂ ਵੱਲੋਂ ਅੱਜ ਬਠਿੰਡਾ ਬੱਸ ਸਟੈਂਡ ਜਾਮ ਕੀਤਾ ਗਿਆ, ਤੇ ਆਪਣੇ ਮੰਗਾਂ ਨੂੰ ਮਨਵਾਉਣ ਲਈ ਉਹ ਆਪਣਾ ਸੰਘਰਸ਼ ਹੋਰ ਤੇਜ਼ ਕਰਨ ਦੀ ਗੱਲ ਆਖ ਰਹੇ। ਕੋਈ ਗੱਲਬਾਤ ਸਿਰੇ ਲੱਗਦੀ ਨਜ਼ਰ ਆਉਂਦੀ ਹੈ? ਕਿਉਂਕਿ ਸਫਾਈ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਵਿੱਚ ਸਫਾਈ ਦੀ ਸਥਿਤੀ ਬੜੀ ਟਿੱਡੀ ਹੋਈ ਪਈ ਹੈ। ਦੇਖੋ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਨਗਰ ਨਿਗਮ ਕਮਿਸ਼ਨਰ ਵਿਕਰਮ
ਆਪਣੇ ਸ਼ੇਰਗਿੱਲ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਕਿਹਾ ਵੀ ਜਿਹੜਾ ਹੈਗਾ ਇਹ ਮਸਲਾ ਜਿਹੜਾ ਸਰਕਾਰ ਦੇ ਅਧੀਨ ਹੈ ਕਿਉਂਕਿ ਠੇਕੇਦਾਰੀ ਸਿਸਟਮ ਦੇ ਅਧੀਨ ਇਹ ਕੰਮ ਕਰ ਰਹੇ ਨੇ। ਤੇ ਦੂਸਰੀ ਗੱਲ ਇਹ ਜਿਹੜੇ ਬਠਿੰਡਾ ਦੀ ਉਹਨਾਂ ਨੇ ਗੱਲ ਕੀਤੀ ਹੈ, ਬਠਿੰਡਾ ਦੇ ਵਿੱਚ ਜਿਹੜੇ ਹੜਤਾਲ ਤੇ ਚੱਲ ਰਹੇ ਇਹ ਮੁਲਾਜ਼ਮ ਨੇ ਉਹ ਟਿੱਪਰ ਵਾਲੇ ਨੇ ਜੋ ਘਰਾਂ ਚੋਂ ਜਾ ਕੇ ਕੂੜਾ ਇਕੱਠਾ ਕਰ ਰਹੇ ਨੇ। ਅੱਛਾ ਜੀ। ਤੇ ਫਿਲਹਾਲ ਉਹ ਕਹਿ ਰਹੇ ਨੇ ਵੀ ਆਪਣੇ ਤੌਰ ਦੇ ਉੱਤੇ 20 ਟਰਾਲੀਆਂ ਪਹਿਲਾਂ ਅਸੀਂ ਪ੍ਰਬੰਧ ਕੀਤੀਆਂ ਸ਼ਹਿਰ ਚੋਂ ਕੂੜਾ ਚੱਕਣ ਵਾਸਤੇ, 20 ਅੱਜ ਹੋਰ ਕਰ ਦਿੱਤੀਆਂ, ਯਾਨੀ ਕਿ ਟੋਟਲ 40 ਟਰਾਲੀਆਂ ਉਹਨਾਂ ਵੱਲੋਂ ਲਗਾ ਦਿੱਤੀਆਂ ਸ਼ਹਿਰ ਚੋਂ ਕੂੜਾ ਇਕੱਠਾ ਕਰਨ ਵਾਸਤੇ। ਫਿਲਹਾਲ ਜੋ ਇਹ ਹੜਤਾਲ ਤੇ ਚੱਲ ਰਹੇ ਨੇ ਉਹਨਾਂ ਦਾ ਕਹਿਣਾ ਵੀ ਇਹ ਸਿਰਫ ਉਹ ਟਿੱਪਰ ਮੁਲਾਜ਼ਮ ਨੇ ਜਿਹੜੇ ਘਰਾਂ ਚੋਂ ਜਾ ਕੇ ਕੂੜਾ ਇਕੱਠਾ ਕਰ ਰਹੇ ਨੇ, ਸ਼ਹਿਰ ਵਾਸੀਆਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਜਿਹੜੀ ਹੈਗਾ ਸਾਫ਼ ਸਫ਼ਾਈ ਨੂੰ ਲੈ ਕੇ ਸਮੱਸਿਆ ਨਹੀਂ ਆਉਣ ਦੇਵਾਂਗੇ। ਪਰ ਸ਼ਹਿਰ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਇਹ ਸਮੱਸਿਆ ਵੱਧਦੀ ਜਾ ਰਹੀ ਹੈ, ਲਗਾਤਾਰ ਜਿਹੜੇ ਹੈਗਾ ਕੂੜੇ ਦੇ ਢੇਰ ਦੇਖਣ ਨੂੰ ਮਿਲ ਰਹੇ ਨੇ। ਫਿਲਹਾਲ ਜਿਹੜਾ ਹੈਗਾ ਪ੍ਰਸ਼ਾਸਨ ਦੇ ਇੱਕ ਵਾਰ ਭਰੋਸੇ ਤੋਂ ਬਾਅਦ ਇਹਨਾਂ ਨੇ ਆਪਣਾ ਧਰਨਾ ਜਿਹੜਾ ਉਹ ਸਮਾਪਤ ਕਰਤਾ ਸੀ, ਪਰ ਕਿਤੇ ਨਾ ਕਿਤੇ ਰੋਸ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਕਿਉਂਕਿ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਤੋਂ ਹਲੇ ਗੁਰੇਜ਼ ਕਰ ਰਹੀ ਹੈ। ਜੀ ਜੀ, ਮੌਸਮ ਦੀ ਕੀ ਸਥਿਤੀ ਹੈ ਜੀ ਬਠਿੰਡੇ? ਮੌਸਮ ਦਾ ਇਹ ਹੈ ਜੀ, ਬਰਸਾਤ ਰੁਕ ਰੁਕ ਕੇ ਅੱਜ ਦੁਪਹਿਰ ਤੋਂ ਬਾਅਦ ਸ਼ੁਰੂ ਹੋਈ ਹੈਗੀ, ਤੇ ਮੌਸਮ ਇੱਕ ਤਰ੍ਹਾਂ ਆਪਾਂ ਸੁਹਾਵਣਾ ਕਹਿ ਸਕਦੇ ਹਾਂ। ਪਿਛਲੇ 2-3 ਦਿਨ ਗਰਮੀ ਦੇ ਰਹਿਣ ਬਾਅਦ ਅੱਜ ਥੋੜੀ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈ, ਪਰ ਕਿਤੇ ਨਾ ਕਿਤੇ ਇਹਦਾ ਫਸਲਾਂ ਨੂੰ ਵੀ ਲਾਭ ਮਿਲੇਗਾ। ਜੀ ਜੀ, ਸੋ ਬਹੁਤ ਬਹੁਤ ਅੱਛਾ। ਝੀਲ ਦੇ ਵਿੱਚੋਂ ਕਹਿੰਦੇ ਮਾਵਾਂ ਧੀਆਂ ਦੀ ਲਾਸ਼ ਮਿਲੀ ਹੈ, ਇਹ ਕਤਲ ਦਾ ਮਾਮਲਾ ਜਾਂ ਖੁਦਕੁਸ਼ੀ ਹੈ, ਕੀ ਉਮਰ ਸੀ ਬੱਚੀ ਦੀ? ਦੇਖੋ ਜੀ, ਇਹਦੇ ਵਿੱਚ ਇੱਕ ਅੱਜ ਸੁਬਹਾ 9 ਵਜੇ ਜਿਹੜਾ ਹੈਗਾ ਇੱਕ ਸਮਾਜ ਸੇਵੀ ਸੰਸਥਾ ਨੂੰ ਫੋਨ ਆਇਆ ਵੀ ਇੱਕ ਬੱਚੀ ਦੀ ਲਾਸ਼ ਆ ਜਿਹੜੀ ਉਹ ਬਠਿੰਡਾ ਦੇ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੀ 2 ਨੰਬਰ ਝੀਲ ਦੇ ਵਿੱਚ ਤੈਰ ਰਹੀ ਹੈ। ਮੌਕੇ ਤੇ ਪਹੁੰਚੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਹੈਗਾ ਉਹ ਬੱਚੀ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਜਦੋਂ ਮੋਰਚਰੀ 'ਚ ਲੈ ਕੇ ਪਹੁੰਚੇ ਤਾਂ ਦੁਬਾਰਾ ਉਹਨਾਂ ਨੂੰ ਫਿਰ ਫੋਨ ਆਇਆ ਵੀ ਜਿੱਥੋਂ ਤੁਹਾਨੂੰ ਬੱਚੀ ਦੀ ਲਾਸ਼ ਮਿਲੀ ਸੀ ਉਹ ਥੋੜੀ ਦੂਰੀ ਦੇ ਉੱਤੇ ਇੱਕ ਲਾਸ਼ ਮਹਿਲਾ ਦੀ ਹੋਰ ਤੈਰ ਰਹੀ ਹੈ। ਤੋ ਜਦੋਂ ਦੋਨੇ ਜਿਹੜਾ ਹੈਗਾ ਲਾਸ਼ਾਂ ਕੱਢ ਕੇ ਇਹਨਾਂ ਨੇ ਮੋਰਚਰੀ 'ਚ ਰਖਵਾ ਦਿੱਤੀਆਂ ਸੀਗੀਆਂ, ਪਰ ਹੁਣ ਦੇਰ ਸ਼ਾਮ ਪਤਾ ਲੱਗਿਆ ਵੀ ਉਹ ਦੋਨੇ ਜਿਹੜੇ ਹੈਗਾ ਮ੍ਰਿਤਕਾਂ ਦੀ ਜਿਹੜੀ ਪਹਿਚਾਣ ਹੋ ਚੁੱਕੀ ਹੈ। ਤੇ ਇਹ ਜਿਹੜੀ ਲੜਕੀ ਹੈ ਇਹਦਾ ਨਾਂ ਰਮਨਪ੍ਰੀਤ ਕੌਰ ਆ, 33 ਸਾਲ ਉਮਰ ਹੈ, ਤੇ ਆਪਦੇ ਘਰ ਵਾਲੇ ਤੋਂ ਅਲੱਗ ਰਹਿ ਰਹੀ ਸੀ, ਗੋਨਿਆਂ ਨੇ ਇਹਦਾ ਰਹਿਣ ਵਾਲਾ ਸੀਗਾ, ਇਹਦਾ ਘਰ ਵਾਲਾ ਸੁਖਪਾਲ ਸਿੰਘ ਦਾ ਨਾਂ ਹੈ। ਤੇ ਫਿਲਹਾਲ ਇਹਨਾਂ ਦਾ ਆਸਮੇ ਕੋਈ ਘਰੇਲੂ ਕਲੇਸ਼ ਚੱਲਦਾ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਇਹ ਜਿਹੜੀ ਹੈਗਾ ਭੇਤ ਭਰੇ ਹਾਲਾਤਾਂ ਚ ਇਹਨਾਂ ਮਾਂ ਬੱਚੀ ਦੀ ਜਿਹੜੀ ਹੈਗੀ ਹੈ ਲਾਸ਼ਾਂ ਜਿਹੜੀਆਂ ਹੈਗੀਆਂ ਝੀਲ ਨੰਬਰ 2 ਚੋਂ ਮਿਲੀਆਂ। ਫਿਲਹਾਲ ਪੁਲਿਸ ਨੇ ਆਪਣੇ ਤੌਰ ਦੇ ਉੱਤੇ ਜਿਹੜੀ ਹੈਗਾ ਜਾਂਚ ਸ਼ੁਰੂ ਕਰ ਦਿੱਤੀ ਹੈ ਵੀ ਇਸ ਮਾਮਲੇ ਦੀ ਸੰਬੰਧੀ ਜਿਹੜੀ ਜੋ ਵੀ ਕਾਰਵਾਈ ਉਹ ਕਰ ਰਹੇ। ਤੇ ਫਿਲਹਾਲ ਜਿਹੜਾ ਹੈਗਾ ਕਤਲ ਹੈ ਜਾਂ ਖੁਦਕੁਸ਼ੀ ਹੈ ਇਹ ਪੋਸਟਮਾਰਟਮ ਰਿਪੋਰਟ ਦੇ ਆਉਣ ਤੋਂ ਬਾਅਦ ਹੀ ਜਿਹੜਾ ਹੈਗਾ ਸਾਹਮਣੇ ਆਇਆ। ਕੋਈ ਲੜਕੀ ਦੇ ਮਾਪੇ ਆਏ ਹੋਣ ਜੀ, ਉਹਨਾਂ ਨੇ ਕੋਈ ਲਾਇਆ? ਫਿਲਹਾਲ ਦੇਖੋ ਪਹਿਚਾਣ ਦੇਰ ਸ਼ਾਮ ਹੋਣ ਕਰਕੇ ਜਿਹੜਾ ਹੈਗਾ ਮੀਡੀਆ ਵੱਲੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲੇ ਤੱਕ ਸੰਪਰਕ ਜਿਹੜਾ ਹੈਗਾ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਨਹੀਂ ਹੋ ਸਕਿਆ। ਜੀ ਜੀ। ਤੇ ਆਉਂਦੇ 2-3 ਘੰਟਿਆਂ ਦੇ ਵਿੱਚ ਹੋ ਸਕਦਾ ਪੁਲਿਸ ਵੱਲੋਂ ਆਪਣਾ ਪੱਖ ਰੱਖਿਆ ਜਾਵੇ, ਕਿਉਂਕਿ ਛੋਟੀ ਬੱਚੀ ਦਾ ਮਾਮਲਾ ਮੈਚ 3-4 ਸਾਲ ਉਮਰ ਹੈ। ਤੇ ਕਿਤੇ ਨਾ ਕਿਤੇ ਸੁਬਹਾ ਜਦੋਂ ਬੱਚੀ ਦੀ ਲਾਸ਼ ਮਿਲੀ ਤਾਂ ਇੱਕ ਤਰ੍ਹਾਂ ਨਾਲ ਸਨਸਨੀ ਫੈਲ ਗਈ ਸੀ, ਮੀਡੀਆ 'ਚ ਵੀ ਇੱਕ ਤਰ੍ਹਾਂ ਨਾਲ ਚਰਚਾ ਦਾ ਵਿਸ਼ਾ ਬਣਿਆ ਸੀ ਵੀ ਐਡੀ ਛੋਟੀ ਬੱਚੀ ਝੀਲ ਦੇ ਕਿਨਾਰੇ ਪਹੁੰਚੀ ਕਿਵੇਂ। ਸੋ ਇਸ ਕਰਕੇ ਜਿਹੜਾ ਹੈਗਾ ਫਿਲਹਾਲ ਜਿਹੜਾ ਹੈਗਾ ਵੇਰਵਿਆਂ ਦੀ ਉਡੀਕ ਹੈ, ਤੇ ਦੇਰ ਸ਼ਾਮ ਤੱਕ ਸਾਰਾ ਮਾਮਲੇ ਸੰਬੰਧੀ ਜਾਣਕਾਰੀ ਉਪਲਬਧ ਹੋਣ ਦੀ ਸੰਭਾਵਨਾ ਹੈ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਸੀਂ ਇਸ ਵਕਤ ਸਾਡੇ ਨਾਲ ਜੁੜੇ ਹੋਏ ਹੋ, ਪੰਜਾਬ ਭਰ ਦੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ, ਇਹ ਖਬਰਾਂ ਨੂੰ ਤੁਸੀਂ ਅੱਗੇ ਵੀ ਸਾਂਝੀਆਂ ਕਰਦਿਆ ਕਰੋ, ਸ਼ੇਅਰ ਜ਼ਰੂਰ ਕਰਦਿਆ ਕਰੋ। ਸੋ ਇਸ ਦੇ ਨਾਲ ਜਿਹੜਾ ਜੀ, ਕਿਉਂਕਿ ਤੁਸੀਂ ਹਮੇਸ਼ਾ ਹੀ ਅਪਡੇਟ ਰਹਿੰਦੇ ਹੋ, ਨਹੀਂ ਤਾਂ ਅਕਸਰ ਖਬਰਾਂ ਥੋੜ੍ਹੀਆਂ ਲੇਟ ਜਿਹੜੀਆਂ ਆਉਂਦੀਆਂ ਨੇ। ਸੋ ਤੁਸੀਂ, ਮੇਰੀ ਗੁਜ਼ਾਰਿਸ਼ ਹੈ ਕਿ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਦੇ ਉੱਤੇ ਜਿਹੜਾ ਹੈ ਤੁਸੀਂ ਇਹਨਾਂ ਸ਼ੇਅਰ ਕਰਦੇ। ਸੋ ਬਹੁਤ ਬਹੁਤ ਧੰਨਵਾਦ ਅੱਜ। ਸ਼ਮਾਦਾਨ।